सत श्री अकाल जी, आप सब जी का स्वागत है थोड़े अपने YouTube चैनल पोस्ट्री बाई पंजाब दे उत्ते। तां काफ़ी मैसेज वगैरह आ रहे थे, थोनों पता ही होगा कि पंजाब पुलिस दे विच पोस्टां आ रही ने कॉन्सटेबल दियां, पर इस बारे सब तो वड्डी चेंजेस की आई है उहदे विच कि रिटर्न पेपर होगा। पंजाब पुलिस दे नाल नाल एक जेल वार्डन दियां भी पोस्टां आईयां होईयां है, तां उहदे विच भी थोड़ा की है रिटर्न एग्जाम है, तो ऑलमोस्ट सिलेबस दोनों का सेम ही होगा। तो वास्ते की है, वो कंप्यूटर भी है, थोड़ा मैथ भी है, रीजनिंग भी है, जीके भी है, पंजाबी इंग्लिश भी है, तो सारा कुछ ही करवावे। फिलहाल की घड़ी आप स्टार्ट कर रहे हैं कंप्यूटर सब्जेक्ट पंजाबी दे विच, क्योंकि ज़्यादातर बच्चों का लैवल की होगा प्लस टू होगा, क्योंकि जी पोस्ट हैगी प्लस टू के बेस है, तो उस हिसाब ना आप इतने कंप्यूटर पढ़ा पंजाबी दे विच बिल्कुल बठिंडे वाली लैंग्वेज दे विच। तां राइट है जी, आपां स्टार्ट करन जा रहे हैं अज तो कंप्यूटर दी पहली क्लास। इत्थे आपां करांगे 0 to 0, ठीक है, 0 to 100% लैवल करांगे, और गारंटी है जिहड़ा बंदा इत्थे थ्यूरी कर गया प्लस एमसीक्यू कर गया उहदे कंप्यूटर दे विचों 10 दे विचों 9 नंबर पक्के है, 9 नंबर पक्के है, क्योंकि पूरे बटा पूरे नंबर नहीं आउंदे हुंदे, कई बार एक अद्धा क्वेश्चन की है फस जांदा जाके एग्जाम दे विच, नहीं दिमाग च आउंदा। तां देखो जिन्होंने भाई पंजाब पुलिस का हिस्सा बनना, इस बारी हैगा सुनहरी मौका, क्योंकि तुहानू पता है कि गौरमेंट जाते जाते की दिंदी है, नौकरियां दिंदी है, जे तुसी आहा मौका ना संभालिया तां 5 साल तुहानू की करनी पवेगी, फिर वेट करनी पवेगी। ते भाई जे तुसी पंजाब पुलिस दे विच लगना है तां पंजाब पुलिस का जिहड़ा मोटो हैगा वह भी पढ़ लो, कहिंदा शुभ कर्मण से कबहू ना टरो, ठीक है, जदों तुसी कोई चंगा काम करना स्टार्ट करना ना तां देरी ना करो, जल्दी तो जल्दी की करो वो काम नू स्टार्ट कर दो। हुण तुहानू मैं दसदा अज दी वीडियो दे विच हो सकदा कि तुहानू थोड़ी जी लंबी हो जाए वीडियो, वो क्योंकि एक दो गल्लां तुहानू मैं समझाउणा जिहड़ियां गलतियां अक्सर की करदे ने स्टूडेंट करदे ने, वो गलतियां आपां नहीं करनियां जिहड़े मेरे नाल जुड़े होए आ स्टूडेंट। तुहानू इह गल्लां कोई नहीं समझाऊगा, चाहे वह कोई यूट्यूबर है चाहे कोई टीचर है, की करदे ने यूट्यूब ते व्यूज लैण दे मारे बहुत कुछ चल रहा है अजकल, तां स्टडी की बन गई बिजनेस बन गई, ठीक है, तां करके थोड़ा जिहा समझ लिया करो, अपने आप आइडेंटिफाई कर लिया करो कितों थोड़ा नॉलेज मिल रही है, कितने थोड़ा डायरैक्ट एमसीक्यू करवाए जा रहे हैं। मैं हमेशा कहना डायरैक्ट एमसीक्यू करोगे हमेशा एग्जाम के धोखा खाओगे, क्योंकि एमसीक्यू किन्ने याद कर लोगे, 100 कर लोगे, 200, 500, 1000, इस तो ज्यादा नहीं कर सकता अपना दिमाग, तो एमसीक्यू करोगे तो खिचड़ी बननी बननी है, मिक्स होने ही होने हैं। जे तुम थ्यूरी पढ़ोगे वो बैकग्राउंड च जाओगे, क्वेश्चन जिमें मर्जी बन के आ जाए तुसी उन्हों ईजली की कर सकते हो, अटैम्प्ट कर सकते हो। अज की वीडियो के थोड़ा जहाँ आप तो मोटीवेट करते हैं, आ देखो की है अपने कोले दो आर्मी मैन दियां पिक्चर ने, एक दे विच की आ भाई साहब की कर रहे हैं, देखो बंदूक तानी हुई है, आर्मी मैन का काम की हुंदा है दुश्मनों तो अपनी रक्षा करना, तो यह भाई साहब की कर रहे हैं बहुत एक्टिव ने, बिल्कुल एक्टिव ने, तो यह की अपने पूरी पोजिशन के बैठे ने दुश्मन नूं देख रहे हैं भी जे उन्हें मेरे ते हमला किया आप रिवर्ट बैक उन्होंने जवाब दे देना गोली मार के, तो कहने का भाव कि पूरे एक्टिव ने पूरा ध्यान अपनी जॉब के विच। ते एक आ भाई साहब हजे सोचां दे विच डुबे हुए ने, मान लो कोई हमला हो जाता है ना तो इन्होंने अपना हथियार कोले रखे, ठीक है, तो मान लो अगो दुश्मन ने गोली मारती तो इन्हों का पटाका पै सकता, तो यही गलती हुण स्टूडेंट कर रहे हैं। हुण मैं समझाउना स्टूडेंट की गलती कर रहे हैं, स्टूडेंट है इस टाइम पर 90% स्टूडेंट है इस पोजिशन दे विच, वो की सोच रहे ने भाई फॉर्म आउणगे फॉर्म भरांगे, फॉर्म भरन तो बाद फिर आप फिजिकल की तैयारी स्टार्ट करांगे, चलो फिजिकल तो पहला आप थोड़ा बहुत पढ़ना स्टार्ट कर लेने, मतलब कि फॉर्म भरन तो 15-20 दिन बाद स्टार्ट करनगे। जिहड़ी गलती आ बंदा कर रहा तुसीं ये गलती नहीं करनी, तो स्मार्ट वर्क करो भाई, अजकल कंपीटिशन बहुत हार्ड है, तो स्मार्ट वर्क की है हुणे तो स्टार्ट कर दो हल्का फुल्का पढ़ना, चाहे कोई सब्जेक्ट चक लो जिहड़ा तुहानू पसंद है, कंप्यूटर चक लो, जीके चक लो, मैथ चक लो, जिहड़ा भी तुहानू पसंद है सब्जेक्ट उहनू हथ पा लो। कहिण दा भाव अज तो स्टार्टिंग, अज तो की हुणे तो स्टार्टिंग कर लो जिन्हें वीडियो देख ली, ठीक है, तो जे तुसीं हुण तो स्टार्टिंग कर लोगे तो 99.9% तुहाडी सीट पक्की है। शर्त यह है कि तुहाडी मेहनत सही होनी चाहिए है, तुसीं सही ट्रैक ते होने चाहिए हैं, तो हुण गलती ना करियो स्मार्ट वर्क करियो, अजकल हार्ड वर्क भी नहीं चलता गा। स्मार्ट वर्क का मतलब कि आप पढ़ना कितों है, की पढ़ना है, सारा कुछ नहीं पढ़ी जाना,
ਉਹ ਚੀਜ਼ ਨੂੰ ਟਾਰਗੇਟ ਕਰਨਾ ਜਿਹੜੀ ਐਗਜ਼ਾਮ ਦੇ ਵਿੱਚ ਵੱਧ ਪੁੱਛੀ ਜਾਂਦੀ ਹੈ। ਤੇ ਤੁਹਾਨੂੰ ਮੈਂ ਹਰ ਇੱਕ ਚੀਜ਼ ਦੇ ਵਿੱਚ ਗਾਈਡੈਂਸ ਮਤਲਬ ਦਊਂਗਾ, ਹਰੇਕ ਚੀਜ਼ ਪੜ੍ਹਨੀ ਕਿਵੇਂ, ਚਾਹੇ ਉਹ ਕੋਈ ਵੀ ਸਬਜੈਕਟ ਹੈ, ਚਾਹੇ ਉਹ ਮੈਥ ਹੈ, ਇੰਗਲਿਸ਼ ਹੈ, ਪੰਜਾਬੀ ਹੈ। ਤਾਂ ਚਲੋ ਅੱਜ ਤੁਹਾਡੀ ਹੈਲਪ ਵਾਸਤੇ ਆਪਾਂ ਲੈ ਕੇ ਆਏ ਹਾਂ ਕੰਪਿਊਟਰ ਦਾ ਪਹਿਲਾ ਲੈਕਚਰ। ਕੰਪਿਊਟਰ ਦਾ ਪਹਿਲਾ ਲੈਕਚਰ ਕੀ ਆ ਕਿ ਆਪਾਂ ਜਾਣ ਪਛਾਣ ਕਰਨੀ ਆ, ਆਪਾਂ ਬਸ ਆਪਦੇ ਆਪ ਨੂੰ ਐਂ ਮੰਨਣਾ ਕਿ ਆਪਾਂ ਜ਼ੀਰੋ ਲੈਵਲ ਤੇ ਆ, ਠੀਕ ਹੈ। ਹੁਣ ਕਈ ਬੱਚੇ ਕੀ ਹੋਣਗੇ ਤੁਹਾਡੇ ਵਿੱਚੋਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਵੀ ਕੀਤੀ ਹੋਊਗੀ ਕੰਪਿਊਟਰ ਦੇ ਵਿੱਚ, ਤਾਂ ਜਦੋਂ ਵੀ ਦੇਖੋ ਕੋਈ ਤੁਹਾਨੂੰ ਟੀਚਰ ਸਮਝਾ ਰਿਹਾ, ਸਭ ਤੋਂ ਪਹਿਲਾਂ ਆਪਣੇ ਟੀਚਰ ਦੀ ਰਿਸਪੈਕਟ ਕਰੋ। ਆਪਣੇ ਆਪ ਦੇਖੋ, ਐਂ ਸੋਚ ਕੇ ਜਾਓ ਜੇ ਕਿਸੇ ਤੋਂ ਕੁਛ ਲੈਣਾ ਨਾ, ਐਂ ਸੋਚੋ ਕਿ ਮੈਂ ਜ਼ੀਰੋ ਲੈਵਲ ਤੇ ਆ, ਮੈਨੂੰ ਕੁਛ ਵੀ ਨਹੀਂ ਆਉਂਦਾ, ਠੀਕ ਹੈ, ਤਾਂ ਹੀ ਮੈਂ ਕੁਛ ਗੇਨ ਕਰ ਪਾਊਂਗਾ ਜੇ ਮੈਂ ਆਪਣੇ ਆਪ ਨੂੰ ਇਹ ਮੰਨ ਕੇ ਚੱਲੂਗਾ ਕਿ ਮੈਂ ਇਸ ਟਾਈਮ ਜ਼ੀਰੋ ਲੈਵਲ ਤੇ ਆ। ਮੰਨ ਲਓ ਜੇ ਤੁਹਾਨੂੰ ਆਉਂਦਾ ਵੀ ਹੋਊਗਾ, ਤੁਹਾਡਾ ਕੀ ਪਲੱਸ ਹੋਊਗਾ ਕਿ ਮੰਨ ਲਓ ਤੁਹਾਨੂੰ ਆਉਂਦਾ ਵੀ ਹੋਊਗਾ, ਜਦੋਂ ਟੀਚਰ ਬੋਲੂਗਾ ਤਾਂ ਤੁਹਾਨੂੰ ਉਹ ਰਿਵਾਈਜ਼ ਹੋ ਜਾਊਗਾ, ਰਿਵਾਈਜ਼ ਹੋ ਜਾਊਗਾ ਤਾਂ ਉਹ ਚੀਜ਼ ਤੁਹਾਡੀ ਕੀ ਹੋ ਜਾਊਗੀ 100% ਪੱਕੀ ਹੋ ਜਾਊਗੀ, ਜਿਹੜੀ ਕਿ ਤੁਸੀਂ ਐਗਜ਼ਾਮ ਦੇ ਵਿੱਚ ਨਹੀਂ ਭੁੱਲ ਸਕਦੇ। ਪਰ ਜੇ ਤੁਸੀਂ ਮਨ ਦੇ ਵਿੱਚ ਈਗੋ ਲੈ ਲਓਗੇ ਕਿ ਹਾਂ ਮੈਨੂੰ ਤਾਂ ਆਉਂਦਾ ਯਾਰ, ਜਿਹੜਾ ਕੁਝ ਕਰਾਈ ਜਾ ਰਿਹਾ ਤਾਂ ਮੈਨੂੰ ਆਉਂਦਾ, ਤਾਂ ਦੇਖ ਲਓ ਤੁਸੀਂ ਆਪਣੇ ਹੱਥ ਦੇ ਨਾਲ ਹੱਥ ਨਾਲ ਬਣਾਏ ਨੋਟਸ ਮੰਨ ਲਓ ਇੱਕ ਵਾਰੀ ਪੜ੍ਹਦੇ ਹੋ, ਜਦੋਂ ਦੂਜੀ ਵਾਰੀ ਪੜ੍ਹਦੇ ਹੋ ਉਹਨਾਂ ਵਿੱਚੋਂ ਤੁਹਾਨੂੰ ਕੀ ਮਿਲੂਗਾ, ਇੱਕ ਐਕਸਟਰਾ ਪੜ੍ਹਨ ਨੂੰ ਮਿਲੂਗਾ, ਠੀਕ ਹੈ। ਐਕਸਟਰਾ ਕੋਈ ਨਾ ਕੋਈ ਚੀਜ਼ ਜ਼ਰੂਰ ਮਿਲੂਗੀ ਜੇ ਆਪਾਂ ਆਪਣੇ ਹੱਥ ਦੇ ਬਣਾਏ ਨੋਟਸ 2-3 ਵਾਰੀ ਪੜ੍ਹਦੇ ਹਾਂ। ਤਾਂ ਇਸ ਕਰਕੇ ਜੇ ਆਉਂਦਾ ਤਾਂ ਵੀ ਬਹੁਤ ਵਧੀਆ ਗੱਲ ਹੈ, ਜੇ ਨਹੀਂ ਆਉਂਦਾ ਤਾਂ ਜ਼ੀਰੋ ਲੈਵਲ ਤੋਂ ਸਟਾਰਟ ਕਰਾਂਗੇ, ਕਿਉਂਕਿ ਮੈਂ ਸਾਰੇ ਸਟੂਡੈਂਟ ਨੂੰ ਨਾਲ ਲੈ ਕੇ ਚੱਲਣਾ ਬੇਟਾ, ਚਾਹੇ ਉਹ ਜ਼ੀਰੋ ਲੈਵਲ ਤੇ ਹੈ, ਚਾਹੇ ਉਹ 100% ਲੈਵਲ ਤੇ ਹੈ। ਤੇ ਅੱਜ ਆਪਾਂ ਸਟਾਰਟ ਕਰਦੇ ਹਾਂ ਕੰਪਿਊਟਰ ਦੇ ਨਾਲ ਜਾਣ ਪਛਾਣ। ਕੰਪਿਊਟਰ ਦੇ ਨਾਲ ਜਾਣ ਪਛਾਣ ਮੋਸਟਲੀ ਆਪਣੀ ਸਾਰਿਆਂ ਦੀ ਹੈਗੀ ਆ, ਕਿਉਂਕਿ ਅੱਜ ਕੱਲ੍ਹ ਹਰੇਕ ਫੀਲਡ ਦੇ ਵਿੱਚ ਕੰਪਿਊਟਰ ਯੂਜ਼ ਹੋ ਰਿਹਾ। ਮੰਨ ਲਓ ਹੋਰ ਕਿਤੇ ਨਹੀਂ ਜਾਂਦੇ ਆਪਾਂ, ਏਟੀਐਮ ਤਾਂ ਸਾਰੇ ਜਾਂਦੇ ਨੇ ਪੈਸੇ ਕਢਵਾਉਣ, ਸਭ ਦੇ ਜੇਬ ਦੇ ਵਿੱਚ ਕੀ ਹੋਊਗਾ, ਏਟੀਐਮ ਕਾਰਡ ਹੋਊਗਾ, ਚਾਹੇ ਆਪਾਂ ਜੌਬਲੈਸ ਆ, ਏਟੀਐਮ ਕਾਰਡ ਤੇ ਮੋਬਾਈਲ ਸਭ ਦੇ ਹੀ ਪਾਕਟ ਦੇ ਵਿੱਚ ਹੋਊਗਾ। ਮੋਬਾਈਲ ਇਜ਼ ਆਲਸੋ ਕੰਪਿਊਟਰ, ਮੋਬਾਈਲ ਵੀ ਕੀ ਆ, ਕੰਪਿਊਟਰ ਦੀ ਇੱਕ ਟਾਈਪ ਹੈ, ਤਾਂ ਏਟੀਐਮ ਵੀ ਕੀ ਆ, ਇੱਕ ਕੰਪਿਊਟਰ ਹੈ। ਤਾਂ ਕਹਿਣ ਦਾ ਭਾਵ ਕਿ ਹਰ ਇੱਕ ਬੰਦਾ ਅੱਜ ਦੀ ਡੇਟ ਦੇ ਵਿੱਚ ਕੰਪਿਊਟਰ ਨੂੰ ਯੂਜ਼ ਕਰ ਰਿਹਾ। ਤੇ ਹੁਣ ਕੀ ਹੈ, ਜੇ ਆਪਾਂ ਮੋਟਾ ਮੋਟਾ ਦੇਖੀਏ ਤਾਂ ਆਹ ਕੀ ਆ ਕੰਪਿਊਟਰ ਦਾ ਸੀਪੀਯੂ, ਜਿਹਨੂੰ ਆਪਾਂ ਸੈਂਟਰਲ ਪ੍ਰੋਸੈਸਿੰਗ ਯੂਨਿਟ ਕਹਿੰਦੇ ਹਾਂ। ਆਹ ਕੀ ਆ ਮੋਨੀਟਰ ਜਾਂ ਐਲਸੀਡੀ, ਜਿੱਥੇ ਆਪਾਂ ਕੀ ਦੇਖਦੇ ਹਾਂ, ਆਊਟਪੁੱਟ ਦੇਖਦੇ ਹਾਂ, ਜਾਂ ਆਪਾਂ ਨੂੰ ਸਕਰੀਨ ਕਹਿ ਸਕਦੇ ਹਾਂ। ਕੀ ਆ ਸਕਰੀਨ ਆ, ਜਿਵੇਂ ਮੋਬਾਈਲ ਦੀ ਸਕਰੀਨ ਹੁੰਦੀ ਹੈ। ਆਹ ਮਾਊਸ ਹੈ, ਜਿਹਨੂੰ ਆਪਾਂ ਪੰਜਾਬੀ 'ਚ ਚੂਹਾ ਕਹਿ ਦਿੰਦੇ ਹਾਂ, ਠੀਕ ਹੈ। ਆਹ ਹੈਗਾ ਕੀਬੋਰਡ, ਪਰ ਗੱਲ ਕੀ ਹੈ ਕਿ ਇਹ ਤਾਂ ਆਪਣੇ ਉਹ ਪਾਰਟਸ ਨੇ ਜਿਹੜੇ ਆਪਾਂ ਐਕਸਟਰਨਲ ਵਿਊ ਤੋਂ ਦੇਖ ਰਹੇ ਹਾਂ, ਮਤਲਬ ਕਿ ਬਾਹਰੀ ਦਿੱਖ ਹੈ ਜੋ ਆਪਾਂ ਨੂੰ ਦਿਖ ਰਿਹਾ। ਪਰ ਪੇਪਰ ਦੇ ਵਿੱਚ ਕੀ ਪੁੱਛਿਆ ਜਾਊਗਾ, ਇਹਦਾ ਇੰਟਰਨਲ ਵਿਊ ਪੁੱਛਿਆ ਜਾਊਗਾ, ਭਾਈ ਇਹਦੇ ਵਿੱਚ ਕਿਹੜੇ ਕਿਹੜੇ ਪਾਰਟਸ ਨੇ, ਉਹਨਾਂ ਪਾਰਟਸ ਦਾ ਕੰਮ ਕੀ ਹੈ, ਉਹਨਾਂ ਦਾ ਨਾਮ ਕੀ ਹੈ, ਉਹ ਕਿੰਨੇ ਟਾਈਪ ਦੇ ਹੁੰਦੇ ਆ, ਇਹ ਸਾਰਾ ਕੁਝ ਐਗਜ਼ਾਮ ਦੇ ਵਿੱਚ ਪੁੱਛਿਆ ਜਾਊਗਾ। ਚਲੋ ਅੱਜ ਆਪਾਂ ਜ਼ਿਆਦਾ ਲੰਬੀ ਕਲਾਸ ਨਹੀਂ, ਹਲਕੀ ਫੁਲਕੀ ਕਲਾਸ ਦੇ ਵਿੱਚ ਪੜ੍ਹਦੇ ਹਾਂ ਵੀ ਕੰਪਿਊਟਰ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਤੇ ਕੰਪਿਊਟਰ ਦੇ ਵਿੱਚ ਜਾਣਕਾਰੀ ਪ੍ਰਾਪਤ ਕਰਨ ਤੋਂ ਪਹਿਲਾਂ ਆਪਾਂ ਪੜ੍ਹਨਾ ਹੈ ਕੰਪਿਊਟਰ ਦਾ ਬਲੌਕ ਚਿੱਤਰ, ਬਲੌਕ ਡਾਇਆਗ੍ਰਾਮ। ਹੁਣ ਬਲੌਕ ਡਾਇਆਗ੍ਰਾਮ ਹੁੰਦਾ ਕੀ ਹੈ, ਮੰਨ ਲਓ ਕੋਈ ਵੀ ਕੰਪਨੀ ਆ, ਜਿਵੇਂ ਕੋਈ ਟਰੈਕਟਰ ਡਿਜ਼ਾਈਨ ਕਰਦੀ ਆ, ਕੋਈ ਕਾਰ ਡਿਜ਼ਾਈਨ ਕਰਦੀ ਆ, ਸਭ ਤੋਂ ਪਹਿਲਾਂ ਉਹਦਾ ਕੀ ਕੀਤਾ ਜਾਂਦਾ, ਇੱਕ ਰਫ ਡਾਇਆਗ੍ਰਾਮ ਬਣਾਇਆ ਜਾਂਦਾ। ਮੰਨ ਲਓ ਉਹ ਕਾਰ ਦੀ ਸ਼ੇਪ ਕਿਵੇਂ ਹੋਊਗੀ, ਉਹਦੇ ਟਾਇਰ ਕਿੱਡੇ ਕੁ ਵੱਡੇ ਹੋਣਗੇ, ਉਹਦੀਆਂ ਹੈੱਡਲਾਈਟਾਂ ਕਿਵੇਂ ਦੀਆਂ ਹੋਣਗੀਆਂ। ਕਹਿਣ ਦਾ ਭਾਵ ਕਿ ਜਦੋਂ ਵੀ ਕੋਈ ਚੀਜ਼ ਬਣਾਈ ਜਾਂਦੀ ਹੈ ਉਹਦਾ ਇੱਕ ਬਲੌਕ ਡਾਇਆਗ੍ਰਾਮ ਬਣਾਇਆ ਜਾਂਦਾ ਹੈ। ਤਾਂ ਕੰਪਿਊਟਰ ਦਾ ਬਲੌਕ ਡਾਇਆਗ੍ਰਾਮ ਆਪਾਂ ਪੜ੍ਹਦੇ ਹਾਂ, ਦੇਖੋ ਬਲੌਕ ਡਾਇਆਗ੍ਰਾਮ ਆਪਾਂ ਨੂੰ ਸਮਝ ਆ ਗਿਆ ਤਾਂ ਸਮਝ ਲਓ ਵੀ 90% ਆਪਾਂ ਨੂੰ ਕੰਪਿਊਟਰ ਦਾ ਸਿਸਟਮ ਸਮਝ ਆ ਜਾਊਗਾ। ਹੁਣ ਕੰਪਿਊਟਰ ਦੇ ਵਿੱਚ ਬੇਸਿਕਲੀ ਆਪਾਂ ਮੰਨਦੇ ਹਾਂ ਬੇਟਾ ਤਿੰਨ ਪਾਰਟ ਹੁੰਦੇ ਆ, ਇੱਕ ਪਾਰਟ ਤਾਂ ਇਹ ਹੋ ਗਿਆ, ਦੂਸਰਾ ਪਾਰਟ ਇਹ ਹੋ ਗਿਆ, ਤੀਸਰਾ ਪਾਰਟ ਇਹ ਹੋ ਗਿਆ। ਪਹਿਲਾ ਪਾਰਟ ਕੀ ਕਹਿੰਦਾ ਵੀ ਇਨਪੁੱਟ ਯੂਨਿਟ, ਇਨਪੁੱਟ ਯੂਨਿਟ ਦਾ ਮਤਲਬ ਕੀ, ਹੁਣ ਮੰਨ ਲਓ ਕਿ ਆਪਾਂ ਇਨਪੁੱਟ ਯੂਨਿਟ ਦੇ ਵਿੱਚ ਮੰਨਦੇ ਹਾਂ ਵੀ ਮੰਨ ਲਓ ਕੰਪਿਊਟਰ ਦੇ ਵਿੱਚ ਕੋਈ ਆਪਾਂ ਡਾਟਾ ਫੀਡ ਕਰਾਂਗੇ ਤਾਂ ਹੀ ਆਪਾਂ ਨੂੰ ਆਊਟਪੁੱਟ ਮਿਲੇਗੀ। ਫੀਡ ਕਿਵੇਂ ਕਰਦੇ ਹਾਂ, ਆਪਾਂ ਕੀਬੋਰਡ ਤੋਂ ਕਰਦੇ ਹਾਂ, ਮਾਊਸ ਤੋਂ ਵੀ ਕਰ ਸਕਦੇ ਹਾਂ, ਠੀਕ ਹੈ। ਤਾਂ ਕੁਝ ਡਿਵਾਈਸਿਸ ਯੂਜ਼ ਕਰਦੇ ਹਾਂ ਜਿਹਦੇ ਵਿੱਚ ਕੀ ਆਪਾਂ ਡਾਟਾ ਵਗੈਰਾ ਕੀ ਕਰਦੇ ਹਾਂ, ਐਂਟਰ ਕਰਦੇ ਹਾਂ, ਕਿੱਥੋਂ, ਕੀਬੋਰਡ ਤੋਂ। ਤੇ ਜਿੱਥੇ ਡਾਟਾ ਐਂਟਰ ਹੁੰਦਾ ਬੇਟਾ ਉਹਨੂੰ ਕਹਿ ਦਿੰਦੇ ਆ ਇਨਪੁੱਟ ਯੂਨਿਟ, ਠੀਕ ਹੈ। ਕੀ ਕਹਿ ਦਿੰਦੇ ਆ, ਇਨਪੁੱਟ ਯੂਨਿਟ। ਇਨਪੁੱਟ ਦਾ ਮਤਲਬ ਕੀ ਹੁੰਦਾ, ਇਨ ਦਾ ਮਤਲਬ ਕੀ, ਆਪਾਂ ਕੋਈ ਚੀਜ਼ ਅੰਦਰ ਲੈ ਕੇ ਜਾ ਰਹੇ ਹਾਂ, ਠੀਕ ਹੈ, ਇਨਪੁੱਟ, ਠੀਕ ਹੈ। ਤਾਂ ਇਹਨੂੰ ਕੀ ਕਹਿ ਦਿੰਦੇ ਆ, ਇਨਪੁੱਟ ਯੂਨਿਟ ਕਹਿ ਦਿੰਦੇ ਆ। ਹੁਣ ਇਹਦੇ ਵਿੱਚੋਂ ਕੁਐਸਚਨ ਕੀ ਪੁੱਛੇ ਜਾਂਦੇ ਆ, ਕੀਬੋਰਡ ਤੇ ਪੁੱਛਿਆ ਜਾਂਦਾ, ਮਾਊਸ ਬਾਰੇ ਪੁੱਛਿਆ ਜਾਂਦਾ, ਠੀਕ ਹੈ, ਇਨਪੁੱਟ ਯੂਨਿਟ ਕੰਮ ਕਿਵੇਂ ਕਰਦਾ, ਕਿਵੇਂ ਕਨਵਰਟ ਕਰਦਾ ਲੈਂਗੁਏਜ ਨੂੰ, ਇਹ ਸਾਰਾ ਕੁਝ ਆਪਾਂ ਡਿਟੇਲ 'ਚ ਪੜਾਂਗੇ ਅਗਲੀ ਵੀਡੀਓ ਦੇ ਵਿੱਚ। ਫਿਲਹਾਲ ਦੀ ਘੜੀ ਇਨਪੁੱਟ ਯੂਨਿਟ ਦਾ ਮਤਲਬ ਕੀ ਹੈ ਕਿ ਜੋ ਵੀ ਡਾਟਾ ਆਪਾਂ ਐਂਟਰ ਕਰਨਾ ਕਿੱਥੇ ਐਂਟਰ ਹੋਊਗਾ, ਇਨਪੁੱਟ ਯੂਨਿਟ ਦੇ ਵਿੱਚ ਐਂਟਰ ਹੋਊਗਾ, ਕਿਹਦੀ ਮਦਦ ਦੇ ਨਾਲ ਹੋਊਗਾ, ਇਨਪੁੱਟ ਡਿਵਾਈਸਿਸ ਦੀ ਮਦਦ ਦੇ ਨਾਲ ਹੋਊਗਾ, ਪਹਿਲੀ ਗੱਲ ਤਾਂ ਇਹ। ਅੱਛਾ, ਹੁਣ ਦੂਜੀ ਗੱਲ ਕਰਦੇ ਹਾਂ ਆਪਾਂ,
दूजी गल की है, मान लो इनपुट डाटा मैं की किता, मान लो मैं एंटर करता 5 + 2, मैं की डाटा एंटर करता 5 + 2, हुण 5 + 2 अपन पता किन्ना हुंदा 7 हुंदा है, पर कंप्यूटर नूं थोड़ी पता है, कंप्यूटर नूं की इनपुट मिलेगी 5 + 2, वो इथे जाके की करूगा, सीपीयू आ हैगा भाई थोड़ा सीपीयू जिन्हों कह देंगे सेंट्रल प्रोसैसिंग यूनिट, जिनी देर तक डाटा के उपर प्रोसैसिंग नहीं होंगी अपने को नतीजा नहीं आऊगा, रिजल्ट नहीं आऊगा। इतने मान लो की होजूगा 5 + 2 की होजूगा 7 होजूगा, जो 7 बन गया तो यह कितने भेज दूगा, आउटपुट यूनिट पर भेज दूगा। आउटपुट यूनिट का मतलब की स्क्रीन, तो अपन स्क्रीन पर की जवाब मिल जूगा, नतीजा की मिल जूगा, 7 मिल जूगा। ठीक है, हुण जिहड़ा मेन काम हैगा वो कौन करता, वो सीपीयू करता जिथे सारी प्रोसैसिंग होंगी है। हुण देखो सारा काम जो सीपीयू करता है तो जिवें इंसान दे विच की है, सब कुछ इंसान दे विच कौन करता कंट्रोल, दिमाग करता है। हुण मान लो मैं बांह चकनी है उपर, तो दिमाग के सिग्नल अपनी बांह तक पहुँचते हैं, तो आप बांह उपर चक रहे हैं, आप रोटी खानी है, भुख लगी है, दिमाग दसदा आपां नूं कि भुख लगी है। ठीक है, पेट नहीं दसदा, दिमाग दसदा। हुण तुसीं आम शहरां दे विच देखे होने आ, पागल बेचारे बंदे तुरे फिरदे होंगे है ना, उन्हां कोले सब कुछ होंदा, शरीर भी अपने अर्गा होंदा, ठीक है, लत्तां बाहां भी ठीक होंदियां ने, सिर्फ एक दिमाग दे विच प्रॉब्लम होंदी है। तो उन्होंने दिमाग दे विच प्रॉब्लम होण करके ना तो नहाउंदे आ, ना टाइम ते खांदे आ, ना सफाई रखदे आ। कहिण दा भाव सारा कुछ इंसान दे विच की होंदा, दिमाग कंट्रोल करदा है। ओवें कंप्यूटर दे विच सब कुछ कौन कंट्रोल करता बेटा, सीपीयू कंट्रोल करता है। ते तां करके सीपीयू नूं की कहा जाता है, कंप्यूटर का दिमाग कहा जाता है। की कहा जाता है, कंप्यूटर का दिमाग कहा जाता है। यह 99.9% क्वेश्चन तुहानूं पेपर दे विच पक्का आऊगा कि कंप्यूटर का दिमाग किनूं कहा जाता है, इनपुट यूनिट नूं कहा जाता है, सीपीयू नूं कहा जाता है, माइक्रो प्रोसैसर नूं कहा जाता है, फलाने नूं कहा जाता है। तो सीपीयू नूं कहा जाता है भाई दिमाग, किहदा, कंप्यूटर का। अच्छा हुण सीपीयू दे विच भी की है, अंदर भी की है, वक्रे वक्रे यूनिट ने, एक हैगा मैमरी यूनिट, एक हैगा कंट्रोल यूनिट, एक हैगा अर्थमैटिक लॉजिक यूनिट। चलो ये आप अगे जाके पढ़ांगे, फिलहाल दी घड़ी याद रखना कि मेन जिहड़ी प्रोसैसिंग हुंदी है जां मेन काम हुंदा है वह कित्थे हुंदा है, सीपीयू दे विच हुंदा है। ते आउटपुट यूनिट दे विच की हुंदा है, डिस्प्ले, ओनली डिस्प्ले। डिस्प्ले का मतलब जो भी रिजल्ट हैगा आपां नूं स्क्रीन ते दिखदा है उहनूं कह दिंदे आ आउटपुट यूनिट। मैनू पूरा यकीन है कि थानू यह ब्लॉक डायग्राम समझ आ गई होगी। ठीक है, तो ब्लॉक डायग्राम ध्यान दे नाल बेटा समझ लेना है, जे ये चीज़ समझ आ गई थानू अगे सारा कुछ समझ आ जूगा। चलो आप अगे मूव करते हैं, हुण अगे जो आप मूव करते हैं बेटा, आप इनपुट यूनिट तो जो आउटपुट यूनिट हैगा उन्हों आप अगली क्लास पढ़ांगे, क्योंकि उत्थों जोड़े क्वेश्चन पूछे जाते हैं बेटा वह डिवाइसिस तो पूछे जाते भी कीबोर्ड की होंगे, माउस की होंगे, जवाइस्टिक की होंगी है, जां इधरों पूछ लैंदे आ LCD की हुंदी है, मोनीटर की हुंदा है, प्रिंटर की हुंदा है, ये सारा कुछ आपां आउटपुट डिवाइसिस दे विच पढ़ांगे। अज आपां पढ़दे आ वी CPU दे विच की कुछ हुंदा है, CPU बारे आपां जानकारी प्राप्त करते हैं। तो CPU हुंदा बेटा, पहलां तां इहदी फुल फॉर्म याद रखनी है, क्वेश्चन इत्थों भी आ जांदा कि CPU तो की भाव है, तो CPU दा मतलब की है कि सेंट्रल प्रोसैसिंग यूनिट। सेंट्रल क्यों कहिंदे आ इहनूं, सेंट्रल तो कहते हैं कि इनपुट तो आउटपुट के विचकार लाई करता है, तो सेंटर के इनू सेंट्रल कह देंगे है। प्रोसैसिंग का मतलब की है कि डाटा नू प्रोसैस करता काम करता, तो प्रोसैसिंग कह देंगे है। यूनिट का मतलब की हो गया, पार्ट हो गया, भाग हो गया, तो यह की है सेंट्रल प्रोसैसिंग यूनिट, की कौन, CPU। ठीक है जी, हुण आपां CPU के अंदर वड़दे हैं भी ये अंदर की कुछ हुंदा। CPU दे विच तां बहुत कुछ हुंदा है, मदरबोर्ड भी हुंदा है, रैम भी हुंदा है, रोम भी हुंदी है, हार्ड डिस्क भी हुंदी है, पर आपां की पढ़ना तुहानूं मैं पहलां ही कहिंदा, आपां करना है स्मार्ट वर्क, है ना, हार्ड वर्क नहीं करना, स्मार्ट वर्क करना। आपां एग्जाम दे वास्ते जो पॉइंट है उही पढ़ना है, क्योंकि आपां मकैनिक नहीं बनना, आपां CPU खोल के थोड़ी देखना है। चलो आपां की पढ़ना, हुण देखो सेंट्रल प्रोसैसिंग यूनिट नूं 3 भागां च वंडिया गया। पहला भाग हैगा बेटा मैमरी यूनिट, जिहनूं MU कह दिंदे आ, मैमरी यूनिट जिवें अपना दिमाग हो गया। दूसरा हैगा CU, उन्हूं कह देंदे आ कंट्रोल यूनिट। CU मैं तां बोल रहा क्योंकि फुल फॉर्म पूछी जाती है बेटा CU तो की भाव है, तो कंट्रोल यूनिट। अगे आ गया जी थोड़ा ALU, ये भी बहुत क्वेश्चन पूछा जाता भी ALU तो की भाव है, ए का मतलब हैगा अर्थमैटिक, एल का मतलब हैगा लॉजिक। मैं अगे जाके दसदा भी अर्थमैटिक का मतलब की है, लॉजिक का मतलब की है। तो फिलहाल की घड़ी फुल फॉर्म याद रख लो, पूरा नाम की है अर्थमैटिक लॉजिक यूनिट है,
ठीक है। चलो हुण आपां पहले पार्ट की गल करते हैं, आपां मैमरी बारे पढ़ते हैं भाई मैमरी यूनिट की हुंदा है। हुण देखो बेटा अपने इंसानों के की हुंदा है, दिमाग हुंदा है। तो आपां की करते हैं भी अपने दिमाग के काफ़ी यादा होणगियां अपनियां, बचपन दियां भी होणगियां, अपने स्कूल टाइम दियां होणगियां, अपने कॉलेज टाइम दियां होणगियां, ठीक है। तो कई बार तो बहुत पुरानियां यादा भी होणगियां, कई बार आपां नूं कल का जो काम किया वह भी भुल जाता है। कहने का भाव कि अपने दिमाग के स्टोर भी होंदियां कुछ गल्लां, कुछ करंटली जिवें हुण तुसीं मान लो वीडियो देख रहे हैं तो करंटली तुहाडे दिमाग च की चल रहा है, कंप्यूटर सबजैक्ट चल रहा है। तो कहने का भाव कि अपने दिमाग के स्टोर भी होगा, जे करंटली जिहड़ा आपां सोच रहे हैं वह भी होगा। तो उवें कंप्यूटर के होंदा बेटा दो तरह की मैमरी होंदी है, एक तो प्राइमरी एक सैकेंडरी। चलो अगे जाके दसदा फिलहाल की घड़ी मैमरी होंगी की है। मैमरी जिवें इंसान के दिमाग के आपां कोई चीज़ स्टोर करते हैं उमें कंप्यूटर के स्टोरेज वास्ते वरती जाती है, जी डिवाइस यूनिट वरत्या जाता उन्होंने कहें मैमरी। हुण मान लो मैं कंप्यूटर के एंटर करता, चाहे आपका नाम करता, जो मैं ए डाटा एंटर करता 5+2, जो मैं एंटर करता एक बार इन्हें कितना कितने जाके की होना, सेव होना है। जे सेव नहीं होगा तो कंप्यूटर के आपां नूं दिखूगा नहीं गा, इत्थे काम नहीं होगा। तो इन्हें सेव होने वास्ते कोई जगह लैनी आ, उस जगह नूं की कहें मैमरी कहें, ठीक है। हुण मान लो इहदा तुहानूं मैं एग्जाम्पल सौखी यह दस दिंदा, मान लो तुसीं क्लास के जाके बैठना है, जे तुहानूं की चाहिए है, चेयर चाहिए है, कुर्सी चाहिए है। जे कुर्सी नहीं होगी तुसीं बैठ नहीं सकते। उवें की है कि जे अपने कोल मैमरी नहीं होगी आपां इहनूं सेव नहीं कर सकते, कि इहनूं डाटा नूं, जिहड़ा डाटा आपां की कर सकते हैं एंटर कर रहे हैं जां प्रोसैस कर रहे हैं जां आपां डिस्प्ले कर रहे हैं, हर जगह पर उहनूं अलग अलग मैमरी चाहिए होंदी है। एंटर होने वेले भी चाहिए है, प्रोसैस होने वेले भी चाहिए है, जो अपने शो होगा उदो भी चाहिए है। तो कहने का भाव कि यह सब तो मोस्ट असेंशियल पार्ट है, सब तो इंपोर्टेंट पार्ट है किहड़ा, मैमरी यूनिट। तो आप पढ़ते हैं बेटा कहिंदा भी कंप्यूटर दे कहिंदा मैमरी यूनिट नूं कहिंदा स्टोरेज यूनिट वजो भी जाणिया जांदा है। तो तुहानूं मैं दस के हटिया बेटा आप स्टोर भी करते हैं। स्टोर का मतलब की हुंदा है कि आप मान लो घर प्याज लिया के रख ले भी हाँ आप कल ये वरतने हैं, परसों वरतने हैं, महीने बाद वरतने हैं, तो आप कोई चीज़ स्टोर कर लें। उमें कंप्यूटर के आप फाइलों स्टोर कर लें, फोल्डर स्टोर कर लें, फिल्मा स्टोर कर लें, गाने स्टोर करते भी बाद सुनांगे, ठीक है। तो इस तरह आप कोई भी चीज़ जिहड़ी चीज़ आप स्टोर करते हैं वह किहदे विच करांगे, मैमरी दे विच करांगे। हुण कहिंदा भी इहदे विच डाटा भी स्टोर हुंदा ते हदायतां भी स्टोर हुंदियां ने। हदायतां दा मतलब हुंदा बेटा इंस्ट्रक्शन हुंदियां। चलो ये तुहानूं मैं जो प्रोग्राम बारे दसूंगा ना उदों दस दूंगा। इंस्ट्रक्शन का मतलब की हो गया कि आप कंप्यूटर को कहता भाई 5+2 कर दे, ठीक है, जहाँ कंप्यूटर को कहता कि इन दोवों के ग्रेटर लभ दे, तो आप इंस्ट्रक्शन भी दे सकते हैं कंप्यूटर को। तो गल कहन दा भाव की है कि सब कुछ कितने स्टोर हो रहा है, मैमरी के स्टोर हो रहा है। तो हुण कहिंदा भी मैमरी दियां बहुत सारिया किस्मां होंदियां, तो हरेक मैमरी का की हुंदा एक वक्खरा काम हुंदा, वह तुहानूं मैं दसूंगा। तो मैमरी जिहड़ा उहदा साइज हैगा, आकार हैगा, जां उहदी स्टोरेज समर्था हैगी है। जिवें मान लो तुसीं फोन लैके आउणे आ 8 GB भी लैके आने, 16 GB फोन भी आ, 32 GB भी आ, 164 GB भी आ। कहन दा भाव कि उहदा साइज भी वक्रा वक्रा हो सकता है, उहदा स्टोरेज भी समर्था जिहड़ी हैगी आ उह भी वक्री वक्री हो सकती है। तो इत्थे आपां मैमरी नूं वक्रियां वक्रियां किस्मां दे विच की कर सकते हैं, वंड सकते हैं। तो मैं अज इन्ना जोर तां ला रहा हां क्योंकि मैमरी तो सब तो वध क्वेश्चन पूछे जाते हैं, चाहे तुसीं कोई भी पेपर चक लो, चाहे पटवारी का चक लो, चाहे तुसीं पंजाब पुलिस का चक लो, चाहे तुसीं DSP रैंक का चक लो, जिथों मर्जी लैवल का चक लो, पेपर सब तो ज़्यादा की है थोड़े कंप्यूटर के मैमरी के क्वेश्चन पूछे जाते हैं। अच्छा हुण आपां गल करते हैं सैकेंड पार्ट की। चलो मैमरी नूं आपां अगे जाके पढ़ांगे। हुण दूजा पार्ट की है कंप्यूटर के CU पार्ट है, जिन्हों आपां की कहने हैं कंट्रोल यूनिट। तो हुण जे मान लो मैं डाटा एंटर कर रहा 5+2, ये हुण कीबोर्ड तो एंटर किया, कीबोर्ड तो कित्थे जाऊगा बेटा, CPU च जाऊगा। CPU दे विच इहदा आंसर आ गया 7, उस तो बाद कित्थे जाऊगा, आउटपुट ते जाऊगा, मोनीटर ते जाऊगा। तो यह सारा कुछ कंट्रोल कौन करूगा, है ना। जिवें हुण अपने घर दे विच की हुंदा, अपना बापू हुंदा, लाणेदार हुंदा, वह आपां नूं कंट्रोल करके रखदा, ठीक है। वैसे आपां नूं खर्चा पानी मिलदा, कंट्रोल भी तो करदा घर दा मुखी सब कुछ भी, पैसा कित्थों आऊगा, कित्थे इनवैसट होना है, किवें मैं इनकम सोर्स जनरेट करने ने। तो उवें कंप्यूटर दे विच जिहड़ा सारा कुछ कंट्रोल करूगा वह हुंदा भाई कंट्रोल यूनिट। कौन हुंदा, नाम तो ही क्लीयर है कंट्रोल यूनिट। तो कंट्रोल यूनिट की करता भाई, जिन्हें भी अपनिया जो काम हो रहा, हदायत हो रही ने, उत्ते की करता निगरानी रखता है,
ਉਹਨਾਂ ਨੂੰ ਬਾਕੀ ਜਿਹੜੇ ਭਾਗ ਹੈਗੇ ਕੰਪਿਊਟਰ ਦੇ ਇਨਪੁੱਟ ਆਊਟਪੁੱਟ ਉਹਨੂੰ ਕੀ ਕਰਦਾ ਕੰਟਰੋਲ ਕਰਦਾ। ਹੁਣ ਕੰਟਰੋਲ ਕਰੂਗਾ ਕਿਵੇਂ, ਇਹ ਨਾ ਇੱਕ ਸਿਗਨਲ ਜਨਰੇਟ ਕਰਦਾ, ਸਿਗਨਲ ਜਨਰੇਟ ਕਰਦਾ ਕਾਹਦੇ ਵਾਸਤੇ ਕੰਟਰੋਲ ਕਰਨ ਵਾਸਤੇ, ਉਹਨਾਂ ਨੂੰ ਕਿਹਾ ਜਾਂਦਾ ਕੰਟਰੋਲ ਸਿਗਨਲ ਕਿਹਾ ਜਾਂਦਾ। ਠੀਕ ਹੈ ਜੀ, ਤਾਂ ਇਹ ਕੀ ਆ ਬਾਕੀ ਜਿਹੜੇ ਜਿੰਨੇ ਵੀ ਭਾਗ ਹੈਗੇ ਉਹਨਾਂ ਨੂੰ ਆਪਸ ਵਿੱਚ ਮਤਲਬ ਚਲਾਉਂਦਾ ਹੈ, ਤਾਲਮੇਲ ਬਿਠਾਉਂਦਾ ਸਾਰਿਆਂ ਦੇ ਵਿੱਚ। ਤਾਂ ਇਹਦਾ ਮੁੱਖ ਕੰਮ ਕੀ ਹੁੰਦਾ, ਕੰਟਰੋਲ ਕਰਨਾ। ਬਸ ਇਹਦਾ ਨਾਮ ਯਾਦ ਰੱਖਣਾ, ਇਹਦਾ ਕੰਮ ਯਾਦ ਰੱਖਣਾ, ਤੀਜਾ ਇਹ ਯਾਦ ਰੱਖਣਾ ਵੀ ਇਹ ਕੀ ਜਨਰੇਟ ਕਰਦਾ, ਸਿਗਨਲ ਜਨਰੇਟ ਕਰਦਾ। ਅੱਗੇ ਆ ਗਿਆ ਜੀ ਸਭ ਤੋਂ ਮਹੱਤਵਪੂਰਨ ਤੇ ਮੋਸਟ ਇੰਪੋਰਟੈਂਟ ਪਾਰਟ ALU। ਇਹਨੂੰ ਕਹਿ ਦਿੰਦੇ ਆ ਬੇਟਾ ਇਹਦੇ ਵਿੱਚ ਦੋ ਚੀਜ਼ਾਂ ਹੈ, ਇੱਕ ਤਾਂ ਹੈਗਾ ਅਰਥਮੈਟਿਕ, ਇੱਕ ਹੈਗਾ ਲੌਜਿਕ। ਹੁਣ ਅਰਥਮੈਟਿਕ ਦਾ ਮਤਲਬ ਹੁੰਦਾ ਹੈ ਹਿਸਾਬ, ਜਿਹੜਾ ਜਿਹੜਾ ਆਪਾਂ ਬਹੁਤ ਡਰਦੇ ਹਾਂ। 10ਵੀਂ ਤੱਕ ਆਪਾਂ ਕੀ ਕੀਤਾ, ਹਿਸਾਬ ਪੜਿਆ, 11ਵੀਂ ਜਾ ਕੇ ਆਪਾਂ ਛੱਡ ਦਿੰਦੇ ਹਾਂ, ਆਰਟਸ ਲੈ ਲੈਂਦੇ ਹਾਂ। ਹਿਸਾਬ ਦਾ ਮਤਲਬ ਕਿ ਮੰਨ ਲਓ ਕੋਈ ਪਲੱਸ ਕਰਨਾ ਹੈ, ਕੋਈ ਮਾਈਨਸ ਕਰਨਾ ਹੈ, ਕੋਈ ਗੁਣਾ ਕਰਨਾ ਹੈ, ਕੋਈ ਭਾਗ ਕਰਨੀ ਹੈ, ਕੋਈ ਮੋਡਲਸ ਕੱਢਣਾ ਹੈ, ਇਹ ਸਾਰਾ ਅਰਥਮੈਟਿਕ ਕੰਮ ਹੁੰਦਾ ਹੈ। ਲੌਜਿਕ ਦਾ ਮਤਲਬ ਕੀ ਹੋ ਜਾਊਗਾ ਬੇਟਾ, ਮੰਨ ਲਓ ਮੈਂ ਦੋ ਨੰਬਰ ਗ੍ਰੇਟਰ ਕੱਢਣੇ ਆ, ਜਾਂ ਮੰਨ ਲਓ ਮੈਂ ਦੋ ਬੰਦਿਆਂ ਦੀ ਕੀ ਕੱਢਣੀ ਆ, ਹਾਈਟ ਕੱਢਣੀ ਆ, ਵੀ ਕਿਹੜਾ ਵੱਡੀ ਹਾਈਟ ਦਾ, ਕਿਹੜਾ ਛੋਟੀ ਹਾਈਟ ਦਾ ਪੰਜਾਬ ਪੁਲਿਸ ਦੇ ਵਿੱਚ, ਕਿਹੜਾ ਜਾ ਸਕਦਾ ਕਿਹੜਾ ਨਹੀਂ ਜਾ ਸਕਦਾ। ਤਾਂ ਮੈਂ ਦੋ ਬੰਦਿਆਂ ਨੂੰ ਕੀ ਕਰੂੰਗਾ ਬੇਟਾ, ਕਿਵੇਂ ਕਰੂੰਗਾ, ਦੋ ਬੰਦਿਆਂ ਨੂੰ ਖੜਾ ਕਰ ਲੂੰਗਾ, ਹਨਾ। ਤਾਂ ਮੈਂ ਚੈੱਕ ਕਰੂੰਗਾ ਵੀ ਕਿਹਦੀ ਹਾਈਟ ਵੱਡੀ ਆ, ਕਿਹਦੀ ਹਾਈਟ ਛੋਟੀ ਹੈ। ਤਾਂ ਉਵੇਂ ਦੋ ਨੰਬਰ ਵੱਡੇ ਛੋਟੇ ਕੱਢਣੇ ਆ, ਤਾਂ ਆਪਾਂ ਕੀ ਕਰਾਂਗੇ, ਉਹਨੂੰ ਕੰਪੈਰੀਜ਼ਨ ਕਰਾਂਗੇ। ਤਾਂ ਕੰਪੈਰੀਜ਼ਨ ਕਿੱਦਾਂ ਹੋਊਗਾ, ਜਾਂ ਤਾਂ ਗ੍ਰੇਟਰ ਦੈਨ ਹੋਊਗਾ, ਜਾਂ ਲੈਸ ਦੈਨ ਹੋਊਗਾ, ਜਾਂ ਇਕੁਅਲ ਟੂ ਹੋਊਗਾ, ਜਾਂ ਨਾਟ ਇਕੁਅਲ ਟੂ ਹੋਊਗਾ। ਇਹ ਸਾਰੇ ਕੀ ਹੁੰਦੇ ਨੇ, ਇਹ ਲੌਜਿਕ ਯੂਨਿਟ ਹੁੰਦਾ, ਮਤਲਬ ਕਿ ਸਾਰਾ ਕੁਝ ਕੀ ਹੁੰਦਾ, ਲੌਜੀਕਲੀ ਕੰਮ ਹੁੰਦਾ। ਤਾਂ ਇਸ ਕੰਮ ਨੂੰ ਕੌਣ ਪਰਫਾਰਮ ਕਰਦਾ, ਕੰਪਿਊਟਰ ਦਾ ALU ਪਾਰਟ ਕਰਦਾ। ਮੰਨ ਲਓ ਜੇ ਮੈਂ ਹੁਣ ਇੱਥੇ ਕਹਿਤਾ 5 × 2 ਕਰਦੇ, ਕੰਪਿਊਟਰ ਨੂੰ ਕਿਹਨੂੰ ਕਿਹਨੂੰ ਕੱਲ ਮਤਲਬ ਕਿਹਨੂੰ ਤਾਲਮੇਲ ਕਰੂਗਾ, ਇਹਨੂੰ ਕਹੂਗਾ ਵੀ ਅਰਥਮੈਟਿਕ ਯੂਨਿਟ ਨੂੰ, ਕਿ ਵੀ ਭਾਈ ਮੇਰੇ ਕੋਲੇ ਡਾਟਾ ਆਇਆ 5 × 2, ਇਹਦਾ ਜਵਾਬ ਦੇ। ਉਹ ਕਹੂਗਾ 10 ਆਂਸਰ ਆ ਗਿਆ। ਕੌਣ ਕੀਤਾ, ਅਰਥਮੈਟਿਕ ਯੂਨਿਟ ਨੇ ਕੀਤਾ। ਠੀਕ ਹੈ, ਤਾਂ ਕਹਿਣ ਦਾ ਭਾਵ ਕਿ ਇਹ ਸਾਰੇ ਕੰਮ ਜਿਹੜੇ ਅਰਥਮੈਟਿਕ ਤੇ ਲੌਜਿਕ ਦੇ ਨਾਲ ਸੰਬੰਧਿਤ ਕੰਮ ਹੁੰਦੇ ਆ, ਸਾਰੇ ਕੌਣ ਪਰਫਾਰਮ ਕਰੂਗਾ, ALU ਪਰਫਾਰਮ ਕਰੂਗਾ। ਠੀਕ ਹੈ ਜੀ, ਬਾਕੀ ਇਹਦੇ ਵਿੱਚ ਦੇਖੋ ਤੁਹਾਨੂੰ ਮੈਂ ਅੱਗੇ ਜਾ ਕੇ ਦੱਸੂਗਾ ਵੀ ਐਂਡ ਔਰ ਨੋਟ ਵਗੈਰਾ ਯੂਜ਼ ਹੁੰਦਾ, ਜਿੰਨਾ ਵੀ ਲੌਜੀਕਲ ਕੰਮ ਹੁੰਦਾ ਇਹਨਾਂ ਦੇ ਵਿਚਕਾਰ ਹੁੰਦਾ। ਠੀਕ ਹੈ, ਚਲੋ ਇਹ ਨਾ ਤੁਹਾਨੂੰ ਮੈਂ ਮਤਲਬ ਕਿ ਹਾਈ ਲੈਵਲ ਦਾ ਅੱਗੇ ਜਾ ਕੇ ਕਰਾਊਂਗਾ, ਇੱਥੇ ਆਪਾਂ ਬੇਸਿਕ ਪੜ੍ਹ ਰਹੇ ਹਾਂ ਵੀ ਪਾਰਟ ਕਿਹੜੇ ਕਿਹੜੇ ਹੁੰਦੇ ਆ। ਠੀਕ ਹੈ, ਹੁਣ ਤੁਹਾਨੂੰ ਪਤਾ ਚੱਲ ਗਿਆ ਵੀ ALU ਦੇ ਵਿੱਚ ਕੀ ਹੁੰਦਾ, ਅਰਥਮੈਟਿਕ ਤੇ ਲੌਜਿਕ ਦਾ ਕੰਮ ਹੁੰਦਾ। ਚਲੋ ਜੀ ਅੱਗੇ ਵੱਧਦੇ, ਹੁਣ ਆਪਾਂ ਮੈਮਰੀ ਪੜ੍ਹ ਰਹੇ ਸੀਗੇ। ਮੈਮਰੀ ਦੇ ਵਿੱਚ ਆਪਾਂ 2-3 ਚੈਪਟਰ ਲੈ ਕੇ ਆਵਾਂਗੇ, ਮਤਲਬ 2-3 ਵੀਡੀਓ ਆਉਣਗੀਆਂ ਮੈਮਰੀ ਦੇ ਉੱਪਰ। ਹੁਣ ਮੈਮਰੀ ਦੀਆਂ ਕਿਸਮਾਂ ਕੀ ਆ ਬੇਟੇ, 99% ਬਹੁਤ ਇੰਪੋਰਟੈਂਟ ਹੈ। ਠੀਕ ਹੈ, ਹੁਣ ਇਹਦੇ ਵਿੱਚ 2 ਤਰ੍ਹਾਂ ਦੀ ਮੈਮਰੀ ਹੁੰਦੀ, ਤੁਹਾਨੂੰ ਮੈਂ ਦੱਸਿਆ, ਇੱਕ ਪ੍ਰਾਇਮਰੀ ਇੱਕ ਸੈਕੰਡਰੀ। ਪਹਿਲਾਂ ਮੈਂ ਤੁਹਾਨੂੰ ਨਾ ਆਪਣੇ ਇਨਸਾਨੀ ਦਿਮਾਗ ਦੀ ਗੱਲ ਦੱਸਦਾ ਵੀ ਪ੍ਰਾਇਮਰੀ ਤੇ ਸੈਕੰਡਰੀ ਤੋਂ ਕੀ ਭਾਵ ਹੈ। ਹੁਣ ਸੈਕੰਡਰੀ ਤੇ ਤੁਹਾਨੂੰ ਦੱਸਦਾ ਮੈਂ, ਆਪਾਂ ਸਾਰਿਆਂ ਨੇ ਸ਼ੋਲੇ ਫਿਲਮ ਦੇਖੀ ਆ। ਠੀਕ ਹੈ, ਸ਼ੋਲੇ ਫਿਲਮ ਦੇ ਵਿੱਚ ਗੱਬਰ ਕਿਵੇਂ ਹੱਥ ਵੱਢਦਾ ਹੈ, ਕਿਵੇਂ ਉਹ ਕੀ ਕਰਦਾ ਹੈ, ਹਮਲਾ ਕਰਦਾ ਹੈ, ਕਿਵੇਂ ਉਹ ਡਾਇਲੌਗ ਬੋਲਦਾ ਹੈ, ਹਨਾ, ਕਿਤਨੇ ਆਦਮੀ ਥੇ, ਫਲਾਨਾ ਢੌਂਕਾ, ਉਹ ਸਾਰਾ ਕੁਝ ਆਪਣੇ ਦਿਮਾਗ ਦੇ ਵਿੱਚ ਬੈਠਿਆ ਹੋਇਆ, ਕਿਉਂਕਿ ਆਪਾਂ ਫਿਲਮ ਬੜੀ ਧਿਆਨ ਦੇ ਨਾਲ ਦੇਖੀ ਹੈ। ਉਹ ਆਪਣੇ ਦਿਮਾਗ ਦੇ ਵਿੱਚ ਕੀ ਹੋ ਰੱਖੀ ਹੈ, ਸਟੋਰ ਹੋ ਰੱਖੀ ਹੈ। ਉਸ ਚੀਜ਼ ਨੂੰ ਕਹਿ ਦਿੰਦੇ ਆ ਸੈਕੰਡਰੀ ਮੈਮਰੀ। ਉਹਨੂੰ ਕੀ ਕਹਿ ਦਿੰਦੇ ਆ, ਸੈਕੰਡਰੀ ਮੈਮਰੀ, ਜਿਹੜੀ ਚੀਜ਼ ਪਰਮਾਨੈਂਟ ਸਟੋਰ ਹੋ ਜਾਂਦੀ ਹੈ, ਜਿਹਨੂੰ ਆਪਾਂ ਡਿਲੀਟ ਨਹੀਂ ਕਰ ਸਕਦੇ, ਮਤਲਬ ਕਿ ਆਪਾਂ ਭੁੱਲਦੇ ਨੀਗੇ, ਮਤਲਬ ਪੱਕੇ ਤੌਰ ਤੇ ਯਾਦ ਰੱਖਦੇ ਆ, ਚਾਹੇ 5 ਸਾਲ ਹੋ ਗਏ ਫਿਲਮ ਦੇਖੀ ਨੂੰ, ਚਾਹੇ 10 ਸਾਲ ਹੋ ਗਏ, ਉਹ ਤਾਂ ਹੋ ਗਈ ਬਾਈ ਸੈਕੰਡਰੀ ਮੈਮਰੀ। ਤੇ ਪ੍ਰਾਇਮਰੀ ਮੈਮਰੀ ਕੀ ਹੋ ਗਈ, ਹੁਣ ਤੁਹਾਡੇ ਸਾਹਮਣੇ ਕੀ ਚੱਲ ਰਹੀ ਹੈ, ਕੰਪਿਊਟਰ ਦੀ ਕਲਾਸ ਚੱਲ ਰਹੀ ਹੈ, ਤਾਂ ਇਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਕਰੰਟਲੀ ਕੀ ਚੱਲ ਰਹੀ ਹੈ, ਕਲਾਸ ਚੱਲ ਰਹੀ ਹੈ। ਹੋ ਸਕਦਾ ਹੈ ਕੁਝ ਦਿਨਾਂ ਬਾਅਦ ਆਪਾਂ ਭੁੱਲ ਜਾਈਏ। ਤਾਂ ਇਹ ਹੋ ਗਈ ਪ੍ਰਾਇਮਰੀ ਮੈਮਰੀ। ਪ੍ਰਾਇਮਰੀ ਮੈਮਰੀ ਕੀ ਹੁੰਦੀ ਹੈ ਬੇਟਾ, ਵੋਲੇਟਾਈਲ ਹੁੰਦੀ ਹੈ। ਵੋਲੇਟਾਈਲ ਦਾ ਮਤਲਬ ਹੁੰਦਾ ਕਿ ਇਹਦੇ ਵਿੱਚ ਜਿਹੜਾ ਡਾਟਾ ਹੁੰਦਾ, ਜਿੰਨੀ ਦੇਰ ਕੰਪਿਊਟਰ ਆਨ ਰਹੂਗਾ ਜਾਂ ਮੇਰੀ ਲਾਈਟ ਆਨ ਰਹੂਗੀ, ਇਹਦੇ ਵਿੱਚ ਡਾਟਾ ਰਹੂਗਾ। ਜੇ ਮੈਂ ਇਹਨੂੰ ਸੇਵ ਨਾ ਕੀਤਾ, ਕੰਪਿਊਟਰ ਬੰਦ ਕਰਤਾ, ਲਾਈਟ ਭੱਜ ਗਈ, ਤਾਂ ਡਾਟਾ ਮੇਰਾ ਕੀ ਹੋ ਜਾਊਗਾ, ਲੌਸ ਹੋ ਜਾਊਗਾ, ਡਿਲੀਟ ਹੋ ਜਾਊਗਾ। ਕਿਉਂਕਿ ਇਹ ਕੀ ਹੁੰਦੀ ਹੈ, ਟੈਂਪਰੇਰੀ ਮੈਮਰੀ ਹੁੰਦੀ ਹੈ। ਤੇ ਪਰਮਾਨੈਂਟ ਮੈਮਰੀ ਕਿਹੜੀ ਹੁੰਦੀ ਹੈ, ਸੈਕੰਡਰੀ ਮੈਮਰੀ। ਠੀਕ ਹੈ, ਜਿਹੜੀ ਕਿ ਪਰਮਾਨੈਂਟ ਰਹੂਗੀ, ਜੇ ਮੈਂ ਇਹਦੇ ਵਿੱਚ ਕੋਈ ਵੀ ਡਾਟਾ ਸੇਵ ਕਰਤਾ ਉਹ ਡਿਲੀਟ ਨਹੀਂ ਹੋਊਗਾ। ਠੀਕ ਹੈ, ਤਾਂ ਦੋ ਮੈਮਰੀਆਂ ਹੋਣਗੀਆਂ, ਇੱਕ ਪ੍ਰਾਇਮਰੀ ਤੇ ਇੱਕ ਸੈਕੰਡਰੀ। ਤੇ ਹੁਣ ਆਪਾਂ ਦੇਖਦੇ ਹਾਂ ਵੀ ਪ੍ਰਾਇਮਰੀ ਮੈਮਰੀ ਦੇ ਵਿੱਚ ਹੁੰਦਾ ਕੀ ਹੈ। ਅੱਛਾ, ਇਹਨੂੰ 2-3 ਨਾਮ ਯਾਦ ਰੱਖਣੇ ਆ। ਇੱਕ ਇਹਨੂੰ ਕਹਿ ਦਿੰਦੇ ਆ ਮੇਨ ਮੈਮਰੀ, ਠੀਕ ਹੈ, ਇੱਕ ਤਾਂ ਇਹਨੂੰ ਕਹਿ ਦਿੰਦੇ ਆ ਮੇਨ ਮੈਮਰੀ, ਇੱਕ ਕਹਿ ਦਿੰਦੇ ਆ ਵੋਲੇਟਾਈਲ ਮੈਮਰੀ। ਠੀਕ ਹੈ, ਵੋਲੇਟਾਈਲ ਮੈਮਰੀ ਵੀ ਕਹਿ ਦਿੰਦੇ ਆ। ਵੋਲੇਟਾਈਲ ਦਾ ਮਤਲਬ ਕੀ ਹੁੰਦਾ ਕਿ ਜਿਹੜੀ ਟੈਂਪਰੇਰੀ ਹੁੰਦੀ ਹੈ, ਉਹਦਾ ਕੰਪਿਊਟਰ ਦੇ ਵਿੱਚ ਨਾਮ ਹੈਗਾ ਵੋਲੇਟਾਈਲ ਮੈਮਰੀ। ਹੁਣ ਇਹਦੇ ਵਿੱਚ ਕੀ ਆ ਵੀ ਮੰਨ ਲਓ ਇਹਨੂੰ ਅਗਰ ਡਿਟੇਲ ਦੇ ਵਿੱਚ ਪੜ੍ਹਨਾ ਹੈ, ਮੰਨ ਲਓ ਮੇਰੇ ਕੋਲ ਇੱਕ ਫੋਟੋ ਪਈ ਸੀ ਮੇਰੇ ਮੋਬਾਈਲ ਦੇ ਵਿੱਚ, ਚਾਹੇ ਕੰਪਿਊਟਰ ਦੇ ਵਿੱਚ, ਉਹ ਫੋਟੋ ਨੂੰ ਮੈਂ ਕੀ ਕੀਤਾ, ਜਦੋਂ ਤੱਕ ਤਾਂ ਮੈਂ ਨਹੀਂ ਖੋਲੀ, ਉਹ ਕਿੱਥੇ ਰਹੂਗੀ, ਸੈਕੰਡਰੀ ਮੈਮਰੀ 'ਚ ਰਹੂਗੀ ਸੇਵ। ਜਦੋਂ ਮੈਂ ਡਬਲ ਕਲਿੱਕ ਕੀਤਾ ਓਪਨ ਹੋ ਜਾਊਗੀ, ਜਦੋਂ ਉਹ ਓਪਨ ਹੋ ਗਈ ਕਿੱਥੇ ਜਾਊਗੀ, ਉਹ ਮੇਨ ਮੈਮਰੀ 'ਚ ਜਾਊਗੀ। ਠੀਕ ਹੈ, ਮੇਨ ਮੈਮਰੀ 'ਚ ਜਾਊਗੀ।
ਤਾਂ ਮੇਨ ਜੋ ਵੀ ਚੀਜ਼ ਤੇ ਆਪਾਂ ਕਰੰਟਲੀ ਕੰਮ ਕਰ ਰਹੇ ਆ ਉਹ ਕਿੱਥੇ ਖੁੱਲਦੀ ਹੈ ਜਾ ਕੇ ਮੇਨ ਮੈਮਰੀ ਚ ਖੁੱਲਦੀ ਹੈ। ਤਾਂ ਹੀ ਤੁਸੀਂ ਮੋਬਾਈਲ ਲੈ ਕੇ ਆਉਣੇ ਆ, ਤੁਸੀਂ ਕਹਿੰਦੇ ਆ ਭਾਈ ਸਾਨੂੰ 8 GB ਮੋਬਾਈਲ ਦੇ ਦਿਓ, 16 GB ਦੇ ਦਿਓ, ਉਹ ਭਾਈ 16 GB ਜਿਹੜੀ ਹੁੰਦੀ ਆ ਉਹ ਮੈਮਰੀ ਕੀ ਹੁੰਦੀ, ਸੈਕੰਡਰੀ ਹੁੰਦੀ ਆ, ਜਿਹਦੇ ਵਿੱਚ ਆਪਾਂ ਡਾਟਾ ਪਾ ਸਕਦੇ ਆ, ਫੋਟੋਆਂ ਫਿਲਮਾਂ ਆਪਣੀਆਂ ਪਿਕਸ ਪਾ ਸਕਦੇ ਆ। ਪਰ ਜੇ ਮੋਬਾਈਲ ਦੀ ਸਪੀਡ ਜਾਂ ਲੈਪਟਾਪ ਦੀ ਸਪੀਡ ਕਿਤੇ ਡਿਪੈਂਡ ਕਰਦੀ ਆ, ਪ੍ਰਾਇਮਰੀ ਮੈਮਰੀ ਤੇ ਕਰਦੀ ਆ, ਕਿਉਂਕਿ ਆਪਣੇ ਕੋਲ ਰੈਮ ਆਉਂਦਾ 4 GB। ਜਿਵੇਂ ਹੁਣ ਤੁਸੀਂ 4 GB ਰੈਮ ਲੈ ਕੇ ਆਉਣੇ ਆ, 4 GB ਮੋਬਾਈਲ 'ਚ ਰੈਮ ਆ ਜਾਂਦਾ, ਤਾਂ ਜੋ ਵੀ ਡਾਟਾ ਪ੍ਰੋਸੈਸ ਹੁੰਦਾ ਉਹ ਰੈਮ 'ਚ ਹੁੰਦਾ। ਤਾਂ ਹੁਣ ਅੱਗੇ ਜਾ ਕੇ ਤੁਹਾਨੂੰ ਮੈਂ ਸਮਝਾਉਣਾ ਹੈ ਵੀ ਪ੍ਰਾਇਮਰੀ ਮੈਮਰੀ ਦਾ ਹੋਰ ਕੰਮ ਕੀ ਹੈ। ਅੱਛਾ ਇਹ ਪੜ੍ਹ ਲਿਓ, ਤੁਹਾਡੀ ਹੈਲਪ ਵਾਸਤੇ ਤੁਹਾਨੂੰ ਮੈਂ PDF ਸੈਂਡ ਕਰ ਦੂੰਗਾ। ਪ੍ਰਾਇਮਰੀ ਮੈਮਰੀ ਨੂੰ ਕੀ ਕਹਿੰਦੇ ਆ ਬੇਟਾ? ਮੁੱਖ ਮੈਮਰੀ ਕਿਹਾ ਜਾਂਦਾ, ਠੀਕ ਹੈ, ਮੁੱਖ ਮੈਮਰੀ ਕਹਿੰਦੇ ਆ। ਤੇ ਸਿੱਧੇ ਤੌਰ ਤੇ ਜਿੰਨੇ ਵੀ ਕੰਪਿਊਟਰ ਦੇ ਪਾਰਟਸ ਹੁੰਦੇ ਆ ਇਸ ਮੈਮਰੀ ਦੇ ਨਾਲ ਕੀ ਹੁੰਦੇ ਨੇ, ਕਨੈਕਟਡ ਹੁੰਦੇ ਨੇ। ਤੇ ਡਾਟਾ ਪ੍ਰੋਸੈਸ ਹੋਣ ਤੋਂ ਪਹਿਲਾਂ ਕਿੱਥੇ ਜਾਂਦਾ? ਮੇਨ ਮੈਮਰੀ 'ਚ ਜਾਂਦਾ। ਤਾਂ ਮੇਨ ਮੈਮਰੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਸਭ ਤੋਂ ਇੰਪੋਰਟੈਂਟ ਹੁੰਦੀ ਆ ਰੈਮ, ਠੀਕ ਹੈ। ਤਾਂ ਰੈਮ ਕੀ ਹੁੰਦਾ ਹੈ ਤੁਹਾਨੂੰ ਮੈਂ ਦਿਖਾ ਦਿੰਦਾ, ਇਹ ਚਿੱਪ ਹੁੰਦੀ ਆ ਰੈਮ ਦੀ। ਤੇ ਲੇਟੈਸਟ ਅੱਜ ਕੱਲ ਜਿਵੇਂ 4 GB ਰੈਮ ਆ ਰਿਹਾ, 8 GB ਵੀ ਆ ਰਿਹਾ, ਤਾਂ ਇਹਦੀ ਕਪੈਸਿਟੀ ਹੈ, ਕਹਿਣ ਦਾ ਭਾਵ ਕਿ 8 GB 4 GB ਡਾਟਾ ਇੱਕੋ ਦਮ ਆਪਾਂ ਇਹਦੇ ਵਿੱਚ ਖੋਲ ਸਕਦੇ ਹਾਂ। ਤੇ ਰੈਮ ਤੋਂ ਯਾਦ ਕੀ ਰੱਖਣਾ, ਪੇਪਰ ਵਾਸਤੇ ਇੱਕ ਦੀ ਫੁੱਲ ਫਾਰਮ ਯਾਦ ਰੱਖਣੀ ਹੈ, 101% ਤੁਹਾਨੂੰ ਫੁੱਲ ਫਾਰਮ ਪੁੱਛੀ ਜਾਊਗੀ ਵੀ ਰੈਮ ਤੋਂ ਕੀ ਭਾਵ ਹੈ। ਰੈਮ ਦਾ ਮਤਲਬ ਹੁੰਦਾ ਰੈਂਡਮ ਅਸੈਸ ਮੈਮਰੀ, ਰੈਂਡਮ ਅਸੈਸ ਮੈਮਰੀ, ਠੀਕ ਹੈ। ਹੁਣ ਰੈਂਡਮ ਅਸੈਸ ਮੈਮਰੀ ਹੁੰਦਾ ਕੀ ਹੈ ਬੇਟਾ? ਰੈਂਡਮ ਦਾ ਮਤਲਬ ਕੀ ਹੈ, ਅਸੈਸ ਦਾ ਮਤਲਬ ਕੀ ਹੈ, ਮੈਮਰੀ ਤੁਹਾਨੂੰ ਮੈਂ ਦੱਸਦਾ। ਰੈਂਡਮ ਦਾ ਮਤਲਬ ਕੀ ਹੁੰਦਾ ਕਿ ਮੰਨ ਲਓ ਮੇਰੇ ਕੋਲੇ ਕੀ ਹੈ, 5 ਗਾਣੇ ਨੇ, ਮੇਰੇ ਕੋਲੇ 5 ਗਾਣੇ ਨੇ, ਮੈਂ 4 ਨੰਬਰ ਗਾਣਾ ਸੁਣਨਾ। ਪਹਿਲਾਂ ਕੀ ਹੁੰਦੀ ਸੀ, ਪਿੰਡਾਂ ਵਾਲੇ ਬੱਚਿਆਂ ਨੂੰ ਪਤਾ ਹੋਊਗਾ, ਰੀਲਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਕੀ ਆ ਕਿ ਜੇ ਮੈਂ 4 ਨੰਬਰ ਗਾਣਾ ਸੁਣਨਾ ਮੈਨੂੰ ਪਹਿਲਾ ਦੂਸਰਾ ਤੀਸਰਾ ਫਾਰਵਰਡ ਕਰਨਾ ਪੈਂਦਾ ਸੀ, ਫਿਰ ਜਾ ਕੇ ਮੈਂ 4ਥੇ ਨੰਬਰ ਵਾਲਾ ਗਾਣਾ ਸੁਣਦਾ ਸੀਗਾ। ਉਹ ਤਾਂ ਹੁੰਦੀ ਹੈ ਸਿਕਵੈਂਸ਼ੀਅਲ, ਮਤਲਬ ਕਿ ਸੀਰੀਜ਼ ਦੇ ਵਿੱਚ ਸੁਣਨਾ ਪੈਂਦਾ ਹੈ। ਪਰ ਅੱਜ ਕੱਲ ਤੁਸੀਂ USB ਪੈਨ ਡਰਾਈਵ ਜਿਹਨੂੰ ਤੁਸੀਂ ਕਹਿ ਦਿੰਦੇ ਆ, ਤੁਸੀਂ ਇਹ ਸਾਰੀ ਕੀ ਚੀਜ਼ ਕਰਦੇ ਹੋ, ਯੂਜ਼ ਕਰਦੇ ਹੋ, ਉਹਦੇ ਵਿੱਚ ਕੀ ਆ ਮੰਨ ਲਓ 100 ਗਾਣੇ ਪਏ ਆ, ਤਾਂ ਮੈਂ ਡਾਇਰੈਕਟ ਮੰਨ ਲਓ 98 ਨੰਬਰ ਗਾਣਾ ਸੁਣਨਾ, ਮੈਂ 98 ਨੰਬਰ ਟਰੈਕ ਨੂੰ ਕੀ ਕਰ ਲੈਣਾ, ਡਾਇਰੈਕਟ ਸਿਲੈਕਟ ਕਰ ਲੈਣਾ। ਤਾਂ ਡਾਇਰੈਕਟ ਕੋਈ ਵੀ ਚੀਜ਼ ਆਪਾਂ ਜਿਹੜੀ ਆਪਾਂ ਵਰਤ ਸਕਦੇ ਉਹਨੂੰ ਕਹਿ ਦਿੰਦੇ ਆ ਰੈਂਡਮ। ਕੀ ਕਹਿ ਦਿੰਦੇ ਆ? ਰੈਂਡਮ, ਮਤਲਬ ਕਿ ਰੈਂਡਮਲੀ, ਮੰਨ ਲਓ ਕਿ ਆ ਮੇਰੇ ਕੋਲ 5 ਗਾਣੇ ਸੀ, ਪਹਿਲਾਂ ਮੈਂ 5 ਨੰਬਰ ਸੁਣ ਲਿਆ, ਫਿਰ ਮੈਂ 2 ਨੰਬਰ ਸੁਣ ਲਿਆ, ਫਿਰ ਮੈਂ 3 ਨੰਬਰ ਸੁਣ ਲਿਆ। ਕਹਿਣ ਦਾ ਭਾਵ ਮੈਂ ਕੋਈ ਵੀ ਸਿਲੈਕਟ ਕਰ ਸਕਦਾ ਰੈਂਡਮਲੀ, ਉਹਨੂੰ ਕਹਿ ਦਿੰਦੇ ਆ ਰੈਂਡਮ। ਅਸੈਸ ਦਾ ਮਤਲਬ ਹੁੰਦਾ ਯੂਜ਼ ਕਰਨਾ, ਮਤਲਬ ਵਰਤਣਾ, ਕਿ ਮੈਂ ਕੋਈ ਚੀਜ਼ ਵਰਤ ਰਿਹਾ ਤਾਂ ਉਹਨੂੰ ਕਹਿ ਦਿੰਦੇ ਆ ਅਸੈਸ ਕਰਨਾ, ਠੀਕ ਹੈ ਜੀ। ਤਾਂ ਰੈਮ ਕੀ ਹੁੰਦਾ ਬੇਟਾ? ਆ ਰੈਮ ਹੁੰਦਾ, ਇਹ ਕੀ ਹੁੰਦਾ, ਪ੍ਰਾਇਮਰੀ ਮੈਮਰੀ ਦਾ ਪਾਰਟ ਹੁੰਦਾ, ਪਰ ਇਹ ਕੀ ਹੁੰਦਾ, ਵੋਲੇਟਾਈਲ ਹੁੰਦਾ। ਵੋਲੇਟਾਈਲ ਦਾ ਮਤਲਬ ਕਿ ਡਾਟਾ ਇਹਦੇ ਵਿੱਚ ਡਿਲੀਟ ਹੋ ਜਾਂਦਾ ਜੇ ਆਪਾਂ ਸੇਵ ਨਹੀਂ ਕਰਦੇ। ਜੇ ਆਪਾਂ ਕੰਪਿਊਟਰ ਬੰਦ ਕਰ ਦਿੰਨੇ ਆ ਤਾਂ ਇਹਦੇ ਵਿੱਚ ਜਿੰਨਾ ਵੀ ਡਾਟਾ ਹੋਊਗਾ ਡਿਲੀਟ ਹੋ ਜਾਊਗਾ, ਇਹ ਰੀਫਰੈਸ਼ ਹੋ ਜਾਊਗਾ। ਜਦੋਂ ਵੀ ਆਪਾਂ ਕੰਪਿਊਟਰ ਸਟਾਰਟ ਕਰਾਂਗੇ ਇਹ ਰੀਫਰੈਸ਼ ਹੋ ਜਾਂਦਾ, ਤਾਂ ਦੁਬਾਰਾ ਤੋਂ ਇਹ ਕੀ ਆ, ਖਾਲੀ ਹੋ ਜਾਂਦਾ, ਠੀਕ ਹੈ ਜੀ। ਤੇ ਜਦੋਂ ਆਪਾਂ ਕੰਪਿਊਟਰ ਸਟਾਰਟ ਕਰਦੇ ਆ ਇਹਦੇ ਵਿੱਚ ਕੀ ਆ ਜਾਂਦੀਆਂ ਨੇ, BIOS ਸੈਟਿੰਗ ਆ ਜਾਂਦੀਆਂ ਨੇ, ਉਹ ਮੈਂ ਬਾਅਦ ਚ ਕਰਾਊਂਗਾ, ਹੁਣ ਇੰਨੀ ਡਿਟੇਲ ਚ ਨਹੀਂ ਜਾਂਦੇ ਅੱਜ ਦੀ ਵੀਡੀਓ ਦੇ ਵਿੱਚ। ਫਿਲਹਾਲ ਦੀ ਘੜੀ ਕੀ ਆ ਕਿ ਮੈਂ ਕੋਈ ਵੀ ਫੋਟੋ, ਕੋਈ ਵੀ ਗਾਣਾ, ਕੋਈ ਵੀ ਮੈਂ ਡਾਕੂਮੈਂਟ ਖੋਲਦਾ, ਉਹ ਖੁੱਲਣ ਤੋਂ ਬਾਅਦ ਕਿੱਥੇ ਜਾਊਗਾ, ਰੈਮ ਦੇ ਵਿੱਚ ਲੋਡ ਹੋਊਗਾ, ਠੀਕ ਹੈ ਜੀ। ਇਹਨੂੰ ਕਹਿ ਦਿੰਦੇ ਆ ਪ੍ਰਾਇਮਰੀ ਮੈਮਰੀ ਕਹਿ ਦਿੰਦੇ ਆ। ਤਾਂ ਇਹਦੇ ਵਿੱਚ ਜਿਹੜਾ ਡਾਟਾ ਹੁੰਦਾ ਬੇਟਾ ਉਹ ਪੱਕੇ ਤੌਰ ਤੇ ਸਟੋਰ ਨਹੀਂ ਕਰ ਸਕਦੇ ਆਪਾਂ, ਤੁਹਾਨੂੰ ਮੈਂ ਦੱਸ ਕੇ ਹਟਿਆ, ਟੈਂਪਰੇਰੀ ਮੈਮਰੀ ਹੁੰਦੀ ਹੈ। ਅੱਛਾ ਦੂਜੀ ਮੇਨ ਮੈਮਰੀ ਕਿਹੜੀ ਹੁੰਦੀ ਹੈ? ਦੂਜੀ ਮੇਨ ਮੈਮਰੀ ਹੁੰਦੀ ਹੈ ਬੇਟਾ ROM। ਹੁਣ ROM ਦੀ ਜਿਹੜੀ ਫੁੱਲ ਫਾਰਮ ਪੁੱਛੀ ਜਾਂਦੀ ਹੈ ਇਹਨੂੰ ਕਹਿ ਦਿੰਦੇ ਆ ਰੀਡ ਓਨਲੀ ਮੈਮਰੀ। ਰੀਡ ਓਨਲੀ ਮੈਮਰੀ ਦਾ ਮਤਲਬ ਕੀ ਹੋ ਗਿਆ ਕਿ ਮੰਨ ਲਓ ਤੁਹਾਨੂੰ ਮੈਂ ਨੋਟਸ ਦੇਤੇ, ਤੁਹਾਨੂੰ ਮੈਂ ਨੋਟਸ ਦੇਤੇ, ਮੈਂ ਕਹਿਤਾ ਇਹਨੂੰ ਨਾ ਇਹਦੇ ਨਾਲ ਛੇੜਖਾਨੀ ਨਾ ਕਰਿਓ, ਬਸ ਪੜ੍ਹ ਲਿਓ। ਕਹਿਣ ਦਾ ਭਾਵ ਕਿ ਤੁਸੀਂ ਪੜ੍ਹ ਸਕਦੇ ਹੋ ਇਹਦੇ ਨਾਲ ਛੇੜਖਾਨੀ ਨਹੀਂ ਕਰ ਸਕਦੇ, ਤਾਂ ਉਹਨੂੰ ਕਹਿ ਦਿੰਦੇ ਆ ਰੀਡ ਓਨਲੀ, ਕਿ ਆਪਾਂ ਸਿਰਫ ਪੜ੍ਹ ਸਕਦੇ ਹਾਂ, ਛੇੜਖਾਨੀ ਨਹੀਂ ਕਰ ਸਕਦੇ, ਨਾ ਤਾਂ ਡਾਟਾ ਐਡ ਕਰ ਸਕਦੇ ਹਾਂ, ਨਾ ਆਪਾਂ ਡਿਲੀਟ ਕਰ ਸਕਦੇ ਹਾਂ। ਤਾਂ ROM ਕੀ ਹੁੰਦੀ ਹੈ ਬੇਟਾ? ਇੱਕ ਚਿੱਪ ਹੁੰਦੀ ਹੈ, ਇਦਾਂ ਦੀ ਇੱਕ ਚਿੱਪ ਹੁੰਦੀ ਹੈ, IC ਹੁੰਦਾ, ਇਹ ਕੀ ਆਪਣੇ ਕੰਪਿਊਟਰ ਦੇ ਵਿੱਚ ਲੱਗਾ ਹੁੰਦਾ। ਇਹ ਕੀ ਚੈੱਕ ਕਰਦਾ? ਜਦੋਂ ਵੀ ਆਪਾਂ ਕੰਪਿਊਟਰ ਆਨ ਕਰਦੇ ਹਾਂ ਆਪਣੇ ਕੋਲ ਇੱਕ ਬਲੈਕ ਸਕਰੀਨ ਖੁੱਲਦੀ ਹੈ, ਉਹਦੇ ਤੇ ਨਾ ਇਨਸਟਰਕਸ਼ਨ ਖੁੱਲਦੀਆਂ, ਮਤਲਬ ਉਹਨੂੰ ਕਹਿ ਦਿੰਦੇ ਆ BIOS, ਬੇਸਿਕ ਇਨਪੁੱਟ ਆਊਟਪੁੱਟ ਸਿਸਟਮ। ਉਹ ਜਦੋਂ ਵੀ ਆਪਾਂ ਕੰਪਿਊਟਰ ਚਲਾਉਣੇ ਆ ਜਾਂ ਮੋਬਾਈਲ ਆਪਾਂ ਰੀਬੂਟ ਕਰਦੇ ਆ, ਮੋਬਾਈਲ ਨੂੰ ਰੀਸਟਾਰਟ ਕਰਦੇ ਆ, ਤਾਂ ਇਹ ਸਾਰਾ ਕੁਝ ਚੈੱਕ ਕਰਦਾ ਵੀ ਕੀਬੋਰਡ, ਮਾਊਸ, ਰੈਮ ਵਗੈਰਾ ਸਭ ਕੁਝ ਸਹੀ ਕੰਮ ਕਰ ਰਿਹਾ, ਜਿੰਨਾ ਵੀ ਹਾਰਡਵੇਅਰ ਕੰਪਿਊਟਰ ਦੇ ਨਾਲ ਲੱਗਿਆ ਉਹ ਸਹੀ ਕੰਮ ਕਰ ਰਿਹਾ। ਇਹ ਕੌਣ ਚੈੱਕ ਕਰਦਾ? ROM ਚੈੱਕ ਕਰਦਾ, ਕਿਉਂਕਿ ਉਹਦੇ ਵਿੱਚ ਕੀ ਹੁੰਦੀਆਂ ਨੇ, ਇਨਸਟਰਕਸ਼ਨਾਂ ਭਰੀਆਂ ਹੁੰਦੀਆਂ ਨੇ, ਹਰ ਵਾਰੀ ਉਹ ਚੈੱਕ ਕਰੂਗਾ, ਤਾਂ ਉਹਨੂੰ ਕਹਿ ਦਿੰਦੇ ਆ ਰੀਡ ਓਨਲੀ ਮੈਮਰੀ। ਇਹ ਵੀ ਕਈ ਕਿਸਮਾਂ ਦੀ ਹੁੰਦੀ ਹੈ, ਆਪਾਂ ਅਗਲੀ ਵੀਡੀਓ 'ਚ ਪੜਾਂਗੇ। ਤਾਂ ROM ਤੋਂ ਕੀ ਭਾਵ ਹੈ ਬੇਟਾ? ਰੀਡ ਓਨਲੀ ਮੈਮਰੀ, ਠੀਕ ਹੈ ਜੀ। ਪਰ ਇਹਦੇ ਵਿੱਚ ਜਿਹੜਾ ਡਾਟਾ ਹੁੰਦਾ ਉਹ ਕੀ ਹੁੰਦਾ? ਪਰਮਾਨੈਂਟ ਹੁੰਦਾ, ਪੱਕੇ ਤੌਰ ਤੇ ਹੁੰਦਾ, ਠੀਕ ਹੈ। ਤਾਂ ਪੱਕੇ ਤੌਰ ਤੇ ਲੱਗੀ ਹੁੰਦੀ ਹੈ, ਡਾਟਾ ਪੱਕੇ ਤੌਰ ਤੇ ਹੁੰਦਾ, ਆਪਾਂ ਇਹਨੂੰ ਚੇਂਜ ਨਹੀਂ ਕਰ ਸਕਦੇ। ਜੋ ਵੀ ਕੰਪਨੀ ਇਹਨੂੰ ਬਣਾਊਗੀ, ਮੈਨੂਫੈਕਚਰ ਕਰੂਗੀ, ਉਹੀ ਇਹਨੂੰ ਚੇਂਜ ਕਰ ਸਕਦੀ ਹੈ, ਆਪਾਂ ਇਹਨੂੰ ਨਹੀਂ ਬਦਲ ਸਕਦੇ।
ਤਾਂ ਹੀ ਇਹਨੂੰ ਕੀ ਕਹਿ ਦਿੰਦੇ ਆ ਰੀਡ ਓਨਲੀ ਮੈਮਰੀ ਕਹਿ ਦਿੰਦੇ ਆ। ਠੀਕ ਹੈ, ਤੇ ਨੈਕਸਟ ਆ ਗਿਆ ਤੁਹਾਡੀ ਸੈਕੰਡਰੀ ਮੈਮਰੀ। ਤੇ ਸੈਕੰਡਰੀ ਮੈਮਰੀ ਕੀ ਹੁੰਦੀ ਹੈ ਬੇਟਾ? ਕਾਫੀ ਤਰ੍ਹਾਂ ਦੀ ਹੁੰਦੀ ਹੈ। ਜੇ ਤੁਸੀਂ ਕੋਈ ਪੈਨ ਡਰਾਈਵ ਯੂਜ਼ ਕਰ ਰਹੇ ਹੋ, USB ਯੂਜ਼ ਕਰ ਰਹੇ ਹੋ, ਕੋਈ SD ਕਾਰਡ ਯੂਜ਼ ਕਰ ਰਹੇ ਹੋ, ਤੁਸੀਂ ਕੋਈ CD ਯੂਜ਼ ਕਰ ਰਹੇ ਹੋ, DVD ਯੂਜ਼ ਕਰ ਰਹੇ ਹੋ, ਇਹ ਸਾਰੀਆਂ ਕੀ ਹੁੰਦੀਆਂ ਨੇ? ਸੈਕੰਡਰੀ ਮੈਮਰੀਜ਼ ਹੁੰਦੀਆਂ ਨੇ। ਸੈਕੰਡਰੀ ਮੈਮਰੀ ਦੇ ਵਿੱਚ ਕੀ ਹੁੰਦਾ? ਡਾਟਾ ਪੱਕੇ ਤੌਰ ਤੇ ਰਹਿੰਦਾ ਹੈ, ਕਿਉਂਕਿ ਜਿਹੜਾ RAM ਹੁੰਦਾ ਹੈ, ROM ਹੁੰਦਾ ਬੇਟਾ, ਇਹਦੀ ਕਪੈਸਿਟੀ ਜ਼ਿਆਦਾ ਨਹੀਂ ਹੁੰਦੀ। ਹੁਣ ਜੇ ਮੰਨ ਲਓ ਆਪਾਂ ਕੋਈ ਡਾਟਾ ਵੱਧ ਪਾਉਣਾ, ਕੋਈ ਫਿਲਮਾਂ ਪਾਉਣੀਆਂ, ਕੋਈ ਗਾਣੇ ਪਾਉਣੇ ਆ, ਕੋਈ ਆਪਣੀਆਂ ਫਾਈਲਾਂ ਸੇਵ ਕਰਨੀਆਂ ਨੇ, ਕੋਈ ਆਪਣੇ ਹੋਰ ਕੋਈ ਨੋਟਸ ਸੇਵ ਕਰਨੇ ਨੇ, ਤਾਂ ਉਹਦੇ ਵਾਸਤੇ ਮੈਮਰੀ ਘੱਟ ਰਹਿ ਜਾਂਦੀ ਹੈ RAM ਵਾਲੀ, RAM ਤੇ ROM। ਉਹਦੇ ਵਾਸਤੇ ਫਿਰ ਸੈਕੰਡਰੀ ਮੈਮਰੀ ਯੂਜ਼ ਹੁੰਦੀ ਹੈ, ਜਿਵੇਂ ਹਾਰਡ ਡਿਸਕ। ਤਾਂ ਮੇਨ ਮੈਮਰੀ ਇਹਦੇ ਵਿੱਚ ਯੂਜ਼ ਹੁੰਦੀ ਆ ਹਾਰਡ ਡਿਸਕ, ਤੁਸੀਂ ਸੁਣਿਆ ਹੋਣਾ ਸਾਰਿਆਂ ਨੇ। ਤਾਂ ਹਾਰਡ ਡਿਸਕ ਤੇ ਦੂਜਾ ਜਿਹੜਾ ਮੇਨ ਚੀਜ਼ ਹੈਗੀ ਹੈ, ਇਹਨੂੰ ਆਗਜ਼ਿਲਰੀ ਮੈਮਰੀ ਵੀ ਕਿਹਾ ਜਾਂਦਾ ਹੈ। ਕਿਹਨੂੰ? ਸੈਕੰਡਰੀ ਮੈਮਰੀ ਨੂੰ। ਇਹ ਕੁਐਸਚਨ ਪੇਪਰਾਂ 'ਚ ਬਹੁਤ ਪੁੱਛਿਆ ਜਾਂਦਾ ਹੈ ਵੀ ਕਿਹੜੀ ਮੈਮਰੀ ਨੂੰ ਆਗਜ਼ਿਲਰੀ ਮੈਮਰੀ ਕਿਹਾ ਜਾਂਦਾ ਹੈ, ਤਾਂ ਸੈਕੰਡਰੀ ਮੈਮਰੀ ਨੂੰ ਕਿਹਾ ਜਾਂਦਾ ਹੈ। ਠੀਕ ਹੈ, ਤਾਂ ਇਹਦੇ ਵਿੱਚ ਆਪਾਂ ਦੇਖੋ ਡਾਟਾ ਜਿਹੜਾ ਹੈਗਾ ਪੱਕੇ ਤੌਰ ਤੇ ਕੀ ਕਰਦੇ ਆ, ਡਾਟਾ ਸਟੋਰ ਕਰਦੇ ਆ। ਠੀਕ ਹੈ, ਜਿਵੇਂ ਆਪਾਂ ਮੰਨ ਲਓ ਕੋਈ ਜਿਵੇਂ ਮੰਨ ਲਓ ਕੋਈ ਆਪਾਂ ਕੋਈ ਫਾਈਲ ਸਟੋਰ ਕਰ ਲਈ, ਵੀਡੀਓ ਸਟੋਰ ਕਰ ਲਈ, ਗਾਣੇ ਸਟੋਰ ਕਰ ਲਏ, ਤਾਂ ਇਹਦੀ ਐਗਜ਼ਾਮਪਲ ਹੈਗੀ ਜਿਵੇਂ CD, DVD ਹੋ ਗਈ, ਪੈਨ ਡਰਾਈਵ ਹੋ ਗਈ, ਇਹ ਸਾਰੀਆਂ ਕੀ ਨੇ? ਸੈਕੰਡਰੀ ਡਿਵਾਈਸ ਨੇ। ਇਹਨੂੰ ਆਪਾਂ ਡਿਟੇਲ 'ਚ ਪੜਾਂਗੇ। ਤੇ ਆਈ ਹੋਪ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆ ਰਹੀ ਹੋਊਗੀ। ਜੇ ਤੁਹਾਨੂੰ ਲੱਗ ਰਿਹਾ ਕਿ ਸਰ ਨੇ ਮਿਹਨਤ ਕੀਤੀ ਹੈ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਵੀ ਕਰਨਾ, ਕਿਉਂਕਿ ਦੇਖੋ ਕਰ ਭਲਾ ਹੋ ਭਲਾ, ਹਨਾ, ਤੁਸੀਂ ਸੁਣਿਆ ਹੋਊਗਾ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਰ ਭਲਾ ਹੋ ਭਲਾ, ਹਨਾ। ਤੇ ਇਹ ਨਹੀਂ ਸੋਚਣਾ ਕਿ ਅਸੀਂ ਸਿੱਖ ਲਿਆ ਤੇ ਅਗਲੇ ਨੂੰ ਨਹੀਂ ਸਿੱਖਣ ਦੇਣਾ। ਤਾਂ ਵਿਦਿਆ ਨੂੰ ਜਿੰਨਾ ਸ਼ੇਅਰ ਕਰੋਗੇ ਤੁਹਾਡਾ ਉਨਾ ਹੀ ਭਲਾ ਹੋਊਗਾ, ਸੋਚ ਉੱਚੀ ਰੱਖਿਆ ਕਰੋ। ਤਾਂ ਇਹਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰ ਦੇਣਾ। ਠੀਕ ਹੈ, ਇਹ ਹੁੰਦੀ ਹੈ ਬੇਟਾ ਹਾਰਡ ਡਿਸਕ ਹੁੰਦੀ ਹੈ, ਇਹ ਇਹਦਾ ਅੰਦਰਲਾ ਪਾਰਟ ਹੁੰਦਾ, ਇਹਨੂੰ ਆਪਾਂ ਪੜਾਂਗੇ ਡਿਟੇਲ ਦੇ ਵਿੱਚ। ਅੱਜ ਦੇਖੋ ਤੁਹਾਨੂੰ ਪ੍ਰੈਕਟਿਸ ਵਾਸਤੇ ਕੀ ਹੈ, ਆਹ ਹੈਗੀ ਹੈ ਅੱਜ ਕੱਲ ਨਵੀਂ ਹਾਰਡ ਡਿਸਕ, ਇਹ ਆਪਟੀਕਲ ਹਾਰਡ ਡਿਸਕ ਹੈ। ਆਪਟੀਕਲ ਦਾ ਮਤਲਬ ਕੀ ਹੈ? ਪੈਨ ਡਰਾਈਵ ਦੇ ਨਾਲ ਚੱਲਦੀ ਹੈ, ਪੈਨ ਨਾਲ, ਪੈਨ ਡਰਾਈਵ ਦੀ ਲੀਡ ਨਾਲ ਚੱਲਦੀ ਹੈ, ਇਹ ਨਵਾਂ ਵਰਜ਼ਨ ਹਾਰਡ ਡਿਸਕ ਦਾ। ਤੇ ਆ ਤੁਹਾਡੀ ਪ੍ਰੈਕਟਿਸ ਵਾਸਤੇ ਆਪਾਂ ਕੁਐਸਚਨ ਪਾਏ ਆ। ਕੁਐਸਚਨ ਕੀ ਕਹਿੰਦਾ ਵੀ ਤੁਹਾਡੇ ਕੰਪਿਊਟਰ ਦੇ ਵਿੱਚ ਪੱਕੇ ਤੌਰ ਤੇ ਜਾਂ ਕਹਿੰਦਾ ਸਥਾਈ ਮੈਮਰੀ ਨੂੰ ਕੀ ਕਹਿੰਦੇ ਆ? ਤਾਂ ਪੱਕੀ ਮੈਮਰੀ ਕਿਹੜੀ ਹੈਗੀ ਆ? RAM। ਤਾਂ RAM ਤਾਂ ਪੱਕੀ ਹੈ ਨਹੀਂ, ਕਿਉਂਕਿ ਆਪਾਂ RAM 'ਚ ਪੜ ਕੇ ਆਏ ਆ ਨਾ ਕਿ RAM ਦੇ ਵਿੱਚ ਕੀ ਹੋ ਜਾਂਦਾ, ਡਾਟਾ ਡਿਲੀਟ ਹੋ ਜਾਂਦਾ ਜਦੋਂ ਆਪਾਂ ਕੰਪਿਊਟਰ ਬੰਦ ਕਰ ਦਿੰਨੇ ਆ। ਫਲੋਪੀ ਨੂੰ ਆਪਾਂ ਪੜਿਆ ਨਹੀਂ ਹਜੇ, ਦੇਖੋ ਫਲੋਪੀ ਕੀ ਹੁੰਦੀ ਆ? ਉਹਦੇ ਵਿੱਚ ਵੀ ਡਾਟਾ ਪਰਮਾਨੈਂਟ ਸਟੋਰ ਨਹੀਂ ਹੁੰਦਾ, CPU ਹੈ, ਇਹ ਤਾਂ ਵੱਖਰੀ ਚੀਜ਼ ਆ ਗਈ। ROM ਹੈ, ਤਾਂ ROM ਕਿਹੜੀ ਹੁੰਦੀ ਆ? ਜਿਹੜੀ ਰੀਡ ਓਨਲੀ ਮੈਮਰੀ। ਤਾਂ ਇਹਦੇ ਵਿੱਚ ਕੀ ਹੋਊਗਾ ਬੇਟਾ? ਜਿਹੜਾ ਡਾਟਾ ਹੋਊਗਾ ਤੁਹਾਡਾ ਪੱਕੇ ਤੌਰ ਤੇ ਕੀ ਹੋਊਗਾ? ਇਹਦੇ ਵਿੱਚ ਸੇਵ ਹੋਊਗਾ। ਠੀਕ ਹੈ, ਜਿਹਦੇ ਵਿੱਚ ਕੀ ਹੋਣਗੀਆਂ? ਇਨਸਟਰਕਸ਼ਨ ਹੋਣਗੀਆਂ। ਜਦੋਂ ਵੀ ਮੈਂ ਕੰਪਿਊਟਰ ਸਟਾਰਟ ਕਰੂੰਗਾ ਹਰ ਵਾਰੀ ਉਹ ਸੇਮ ਇਨਸਟਰਕਸ਼ਨ ਚੱਲਣਗੀਆਂ, ਉਹਨੂੰ ਕਹਿ ਦਿੰਦੇ ਆ ROM। ਅੱਗੇ ਆ ਗਿਆ ਕਹਿੰਦਾ RAM ਦਾ ਅਰਥ ਕੀ ਹੈ? RAM ਦੀ ਫੁੱਲ ਫਾਰਮ ਰੈਂਡਮ ਮਨਜੂਰ ਮੈਮਰੀ, ਮਨਜੂਰ ਮੈਮਰੀ ਗਲਤ ਹੈ, ਰੈਡੀ ਐਕਸੈਸ ਮੈਮਰੀ ਇਹ ਵੀ ਗਲਤ ਹੈ, ਰੈਂਡਮ ਅਸੈਸ ਮੈਮਰੀ। ਤਾਂ ਬਿਲਕੁਲ ਠੀਕ ਹੈ, ਤੁਹਾਨੂੰ ਮੈਂ ਪੜਾਇਆ ਸੀਗਾ ਕਿ RAM ਦਾ ਮਤਲਬ ਕੀ ਹੈ, ਰੈਂਡਮ ਅਸੈਸ ਮੈਮਰੀ। ਠੀਕ ਹੈ, ਰੈਂਡਮ ਅਸੈਸ ਮੈਮਰੀ ਕੀ ਹੈ? ਆਪਣੀ RAM ਦੀ ਫੁੱਲ ਫਾਰਮ ਹੈ। ਤਾਂ ਇਦਾਂ ਤੁਸੀਂ ਕੁਐਸਚਨ ਨੂੰ ਆਇਡੈਂਟੀਫਾਈ ਕਰਨਾ ਤੇ ਬਹੁਤ ਸੌਖੇ ਤਰੀਕੇ ਨਾਲ ਕੀ ਕਰਨਾ, ਆਨਸਰ ਲਾਉਣਾ। ਤੇ ਆਹ ਸਭ ਤੋਂ ਇੰਪੋਰਟੈਂਟ ਕੁਐਸਚਨ ਹੈ ਤੁਹਾਡਾ, 101% ਆਊਗਾ। ਕੰਪਿਊਟਰ ਸਿਸਟਮ ਦਾ ਦਿਮਾਗ ਕਿਹਨੂੰ ਕਹਿੰਦੇ ਆ? ਕਿਹਨੂੰ ਕਹਿੰਦੇ ਆ? ਕੰਟਰੋਲ ਯੂਨਿਟ ਨੂੰ ਕਹਿੰਦੇ ਆ? ਨਹੀਂ। ਅਰਥਮੈਟਿਕ ਯੂਨਿਟ ਨੂੰ ਕਹਿੰਦੇ ਆ? ਨਹੀਂ। ਸੈਂਟਰਲ ਪ੍ਰੋਸੈਸਿੰਗ ਯੂਨਿਟ ਜਿਹਨੂੰ ਆਪਾਂ CPU ਕਹਿੰਦੇ ਆ, ਉਹਨੂੰ ਦਿਮਾਗ ਕਿਹਾ ਜਾਂਦਾ ਕੰਪਿਊਟਰ ਦਾ। ਤਾਂ ਰਾਈਟ ਆਨਸਰ ਕੀ ਆ ਤੁਹਾਡਾ? C ਹੈ। ਤਾਂ ਇਦਾਂ ਤੁਹਾਨੂੰ ਪ੍ਰੈਕਟਿਸ ਸੈੱਟ ਵੀ ਮਿਲਣਗੇ ਨਾਲ ਦੀ ਨਾਲ। ਸੈਕੰਡਰੀ ਮੈਮਰੀ ਦਾ ਹੋਰ ਨਾਮ ਕੀ ਹੈ? ਆਗਜ਼ਿਲਰੀ ਮੈਮਰੀ, ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ। ਤਾਂ ਇਸ ਤਰ੍ਹਾਂ ਤੁਸੀਂ ਕੀ ਆ, ਈਜ਼ਲੀ ਕੁਐਸਚਨ ਅਟੈਂਪਟ ਕਰ ਸਕਦੇ ਹੋ। ਆਈ ਹੋਪ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ। ਆਪਾਂ ਸਾਰੇ ਸਬਜੈਕਟ ਹੀ ਇਦਾਂ ਕਰਾਂਗੇ 0 ਲੈਵਲ ਤੋਂ। ਠੀਕ ਹੈ, ਤਾਂ ਇਹਦਾ ਬਾਅਦ ਦੇ ਵਿੱਚ ਚਲੋ ਜਿਨ੍ਹਾਂ ਨੇ ਫ੍ਰੀ ਪੜ੍ਹਨਾ ਹੋਇਆ ਫ੍ਰੀ ਪੜ੍ਹ ਲਓ, ਜਿਨ੍ਹਾਂ ਨੇ ਕੋਰਸ ਦੇ ਵਿੱਚ ਆਉਣਾ ਕੋਰਸ ਦੇ ਵਿੱਚ ਆ ਜਾਓ, ਤਾਂ ਆਪਾਂ ਕੋਰਸ ਵੀ ਲਾਂਚ ਕਰਾਂਗੇ। ਫਿਲਹਾਲ ਦੀ ਘੜੀ ਤੁਸੀਂ ਕੀ ਕਰਨਾ, ਲਿੰਕ ਵੀ ਸ਼ੇਅਰ ਕਰ ਸਕਦੇ ਹੋ, ਬਾਕੀ ਆ ਸਕੈਨ ਕੋਡ ਹੁੰਦਾ ਤੁਹਾਡੇ ਮੋਬਾਈਲ ਦੇ ਵਿੱਚ, ਸਕੈਨਰ ਹੁੰਦਾ, ਜਾਂ ਗੂਗਲ ਤੇ ਜਾ ਕੇ ਤੁਸੀਂ ਸਕੈਨ ਕਰ ਸਕਦੇ ਹੋ। ਇਹਨੂੰ ਸਕੈਨ ਕਰੋਗੇ ਤਾਂ YouTube ਚੈਨਲ ਤੇ ਪਹੁੰਚ ਜਾਓਗੇ। ਜਿਹੜੇ ਬੱਚੇ ਨਵੇਂ ਨੇ ਉਹ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਘੰਟੀ ਦਾ ਬਟਨ ਹੁੰਦਾ ਉਹਨੂੰ ਦਬਾ ਲਿਆ ਕਰੋ, ਜਦੋਂ ਵੀ ਨਵੀਂ ਵੀਡੀਓ ਆਊਗੀ ਤੁਹਾਨੂੰ ਕੀ ਮੈਸੇਜ ਆ ਜਾਇਆ ਕਰੂਗਾ। ਟੈਲੀਗ੍ਰਾਮ ਗਰੁੱਪ ਜੁਆਇਨ ਕਰਨਾ PDF ਵਾਸਤੇ, ਤਾਂ ਇਹ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਿਓ। ਜੇ ਮੇਰੇ ਨਾਲ ਕੋਈ ਗੱਲਬਾਤ ਕਰਨੀ ਆ ਤਾਂ WhatsApp ਤੇ ਮੈਸੇਜ ਕਰ ਲਿਓ। ਠੀਕ ਹੈ, ਤੇ ਤੁਹਾਨੂੰ ਮੈਂ ਆਪਣਾ ਨੰਬਰ ਦੱਸ ਦਿੰਦਾ, ਸਿਰਫ ਮੈਸੇਜ ਕਰਿਓ। ਠੀਕ ਹੈ, ਕਾਲ ਨਾ ਕਰਿਓ। ਆ ਹੈਗਾ ਜੀ ਨੰਬਰ 84-277-52-303। ਠੀਕ ਹੈ ਜੀ, ਇੱਥੇ ਆਪਾਂ ਨੋਟਸ ਵਗੈਰਾ ਵੀ ਪੇਡ ਹੈਗੇ ਆ, ਜੇ ਤੁਸੀਂ ਲੈਣੇ ਆ ਕਿਸੇ ਨੇ ਲੈ ਸਕਦੇ ਆ, ਅਦਰਵਾਈਜ਼ ਸਾਰਾ ਕੁਝ YouTube ਤੇ ਕਰਾਇਆ ਹੋਇਆ ਫ੍ਰੀ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਲਾਈਕ ਕਰਨਾ, ਤੇ ਆਪਣੇ ਸੁਝਾਅ ਵੀ ਦੇ ਕੇ ਜਾਣੇ ਆ ਕਮੈਂਟ ਬਾਕਸ ਦੇ ਵਿੱਚ। ਚਲੋ ਆਪਾਂ ਮਿਲਦੇ ਹਾਂ ਕੱਲ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਵਾਸਤੇ ਧੰਨਵਾਦ। ਸਰਬੱਤ ਦਾ ਭਲਾ ਬਾਬਾ ਮਿਹਰ ਕਰੇ।